जिसनु मत आवे सो सतगुर माहि समाना, एह बाणी जो जियो जाने तिस अंतर रवे हर नाम। बाणी गुरु गुरु है बाणी विच बाणी अमृत सारे। जन मन पर तख गुरु निस्तार, बाणी बिरलो विचार सी जी को गुरमुख होए। बाणी महापुरख की निज कर वासा होए। सारंग महला पंजवां माई सत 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 हर सत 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 साधाम। बचन गुरु जो पूरा कहे मैं शीक गांठरी बांधा, रहा निस बासुर खतियर बिनासी। रव ससियर बेनाद गिर बसुद जल पवन जाए गो। एक साध बचन अटलाद अंड विनाशी जेर बिनासी। उत पुज सेत बिनादा चार बिनासी, खट बिनासी एक साध बचन निहज लादा। राज विनाशी ताम विनाशी सातक पी बेनाद। दृष्ट मान है सगल विनाशी एक साध बचन अगादा। आपे आप ही आपे सब आपन खेल दिखादा। पायो ना जाई कहीं
भांत रेम प्रभ नानक गुर मिल लादा आपे आप ही आपे सब आपन खेल दिखादा पायो ना जाई कहीं पात रे प्रभ नानक गुर मिल लादा वाहिगुरु जी का खालसा वाहिगुरु जी की फतेह। इस पावन शब्द के विचार सिंह साहिब ज्ञानी जसवंत सिंह जी परवाना आप जी नूं सरवण करवाउणगे। अज पंजवें पातशाह शहीदां दे सिरताज बाणी दे बोहित शांति दे पुंज सतगुरु गुरु अर्जन साहब महाराज जी का पवित्र पावन प्रकाश गुरपुरब है। आप समूह संगतां नूं लख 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 वधाइयां। 28 तरीक सवेरे 10 बजे गुरुद्वारा रकाबगंज साहब जो प्याओ दी शबील दी अस्थान दी सेवा आरंभ हुई सी वो शबील तैयार हो चुकी है। संत बाबा कश्मीर सिंह जी पूरी वाले उन्होंने ये सारिया सेवावान निभाइया हैं। सो एतवार शबील की आरंभता होनी है। रकाबगंज साहब कुछ समा कीर्तन कथा का प्रवाह चलेगा। विशेष थोड़े समय के समागम होंगे। सो आप सारिया संगतों को बेनती है कि आप जी दर्शन देने की कृपालता करना। वाहेगुरु जी का खालसा वाहेगुरु जी की फतेह। वाहेगुरु जी तेरे गुण बहुत मैं एक ना जनया मैं मूर्ख किश दी जय प्रणवत नानक सुन मेरे साहिब डूबदा पत्थर लीज बाला प्रीतम तन तन श्री गुरु हरकृष्ण साहब पातशाह जी के पावन स्थान ते सुभाए मान हाजरीन गुरु की संगत जी हो सत्कार सहत फतेह गजाइए जी। वाहिगुरु जी का खालसा वाहिगुरु जी की फतेह। जिस शब्द की अज विचार करनी है सारंग राग विचों है गुरु अर्जन देव जी का उच्चारण किया होया है। श्री गुरु ग्रंथ साहब जी दे अंक 1204 ते स्वायमान है। मूल पाठ आप जी ने सिंह साहब ज्ञानी रणजीत सिंह जी उन्हां पासों सरवण किया है। विचार आरंभ करिए। ज्ञानी जी ने आप जी नूं दस्या भी है कि अज साहब श्री गुरु अर्जन देव पातशाह जी का पावन प्रकाश पुरब है। जो साड़ी मर्यादा चल रही है कथा दी असल जुगती है बजुर्गों कोलों जो सुनी ते सीखी कि जदों भी मुख वाक दी कथा होवे या लड़ीवार कथा होवे सब तो पहले शब्द दी विचार शब्द दे अर्थ उस तो बाद बचदा समा इतिहास वाल
ਇਹ ਠੀਕ ਹੈ, ਵਕਤਿਆਂ ਨੂੰ ਕਈ ਵਾਰੀ ਮਾਹੌਲ ਅਨੁਸਾਰ ਬੋਲਣਾ ਪੈਂਦਾ। ਕਈ ਵਾਰ ਕਿਸੇ ਧੜੇ ਜਾਂ ਵਿਅਕਤੀ ਦੀ ਉਸਤਤ ਵੀ ਨਿੰਦਾ ਵੀ ਟਾਈਮ ਲੱਗਦਾ, ਪਰ ਇਹ ਬਾਅਦ ਵਿੱਚ ਸਭ ਤੋਂ ਪਹਿਲੇ ਮੁੱਖ ਵਾਕ ਹੈ ਅਤੇ ਸ਼ਬਦ ਦੀ ਗੱਲ। ਇਸ ਦਾ ਬਦਲ ਕੋਈ ਨਹੀਂ, ਇਸ ਦੀ ਤਾਂ ਹੋਰ ਕੋਈ ਗੱਲ ਨਹੀਂ ਲੈ ਸਕਦੀ। ਸ਼ਬਦ ਦਾ ਵਿਚਾਰ ਉਸ ਪਰੰਪਰਾ ਅਨੁਸਾਰ ਆਓ, ਸ਼ਬਦ ਦਾ ਵਿਚਾਰ ਸਰਵਣ ਕਰੋ। ਸਾਰੰਗ ਮਹਿਲਾ ਪੰਜਵਾਂ। ਸਾਰੰਗ ਰਾਗ ਦੁਪਹਿਰੋਂ ਬਾਅਦ ਦਾ ਰਾਗ ਹੈ। ਕੀਰਤਨੀਏ ਸੁਚੱਜੇ ਜਿਨ੍ਹਾਂ ਨੇ ਗੁਰਮਤਿ ਸੰਗੀਤ ਨੂੰ ਸਿੱਖਿਆ, ਇਸ ਵਿੱਚ ਸ਼ਬਦਾਂ ਦਾ ਗਾਇਨ ਕਰਦੇ ਹਨ। ਮਾਈ ਸੱਤ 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 ਹਰ ਸੱਤ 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 ਸਾਧਾ, ਹੇ ਮੇਰੀ ਮਾਂ। ਹਰੀ ਸੱਤ ਹੈ, ਸੱਤ ਦੋ ਪ੍ਰਕਾਰ ਦਾ ਹੈ, ਪਰਮਾਰਥਕ ਸੱਤ, ਵਿਵਹਾਰਕ ਸੱਤ। ਵਿਵਹਾਰਕ ਸੱਤ ਜੋ ਹੁੰਦਾ ਉਹ ਕਦੀ ਹੁੰਦਾ ਕਦੀ ਨਹੀਂ ਹੁੰਦਾ, ਉਹ ਪੱਕਾ ਨਹੀਂ। ਜਿਵੇਂ ਮੈਂ ਹੁਣ ਸੱਚ ਬੋਲਾਂ, ਮੈਂ ਸੱਚ ਬੋਲਿਆ, ਹੋ ਸਕਦਾ ਘੜੀ ਨੂੰ ਝੂਠ ਹੋ ਜਾਏ। ਆਪ ਪੁੱਛੋਗੇ ਉਹ ਕਿਵੇਂ ਕਿ ਸੱਚ ਬੋਲਿਆ, ਹੁਣੇ ਸੱਚ ਸੀ, ਘੜੀ ਬਾਅਦ ਉਹ ਝੂਠ ਹੋ ਗਿਆ। ਉਸਦਾ ਕਾਰਨ ਹੈ, ਸੁਣ ਲਓ। ਮੈਂ ਜਾ ਕੇ ਵੇਖਣਾ, ਮੈਂ ਕਹਿਣਾ ਜੀ ਦੀਵਾ ਜਗਦਾ ਪਿਆ, ਜਗਦਾ ਸੀ, ਮੈਂ ਸੱਤ ਕਿਹਾ, ਪਰ ਘੜੀ ਬਾਅਦ ਕੋਈ ਗਿਆ ਕਹਿੰਦਾ ਤੂੰ ਝੂਠ ਬੋਲਿਆ, ਦੀਵਾ ਬੁਝਿਆ ਪਿਆ। ਪਰ ਜਦੋਂ ਮੈਂ ਵੇਖਿਆ ਉਹ ਜਗਦਾ ਸੀ, ਬਾਅਦ ਵਿੱਚ ਤੇਲ ਮੁੱਕਿਆ ਹੋਵੇਗਾ। ਇਹਨੂੰ ਕਹਿੰਦੇ ਨੇ ਵਿਵਹਾਰਕ ਸੱਚ। ਉਹ ਸੱਚ ਕਦੀ ਸੱਚ ਹੁੰਦਾ ਕਦੀ ਝੂਠ ਹੁੰਦਾ। ਇਸੇ ਲਈ ਕਿਹਾ ਸੀ ਕਿ ਭਾਈ ਜਿਸ ਨਾਲ ਵਿਵਹਾਰਕ ਹੈ ਨਾ, ਕਿਸੇ ਦਾ ਬੁਰਾ ਹੁੰਦਾ ਹੋਵੇ ਐਸਾ ਸੱਤ ਵੀ ਨਾ ਆਖੋ। ਇਹ ਵੇਖੋ ਕਿ ਮੇਰੇ ਸੱਚ ਬੋਲਣ ਨਾਲ ਕਿਸੇ ਦੀ ਜਾਨ ਤੇ ਨਹੀਂ ਜਾ ਰਹੀ, ਮੇਰੇ ਸੱਚ ਬੋਲਣ ਨਾਲ ਕਿਸੇ ਦਾ ਨੁਕਸਾਨ ਤੇ ਨਹੀਂ ਹੋ ਰਿਹਾ। ਗੁਰਪ੍ਰਤਾਪ ਸੂਤ ਗ੍ਰੰਥ ਵਿੱਚ ਬੜਾ ਸੁੰਦਰ ਬਚਨ ਹੈ, ਸਾਚ ਕਹਿਤ ਕਿਸਕਾ ਹੋਏ ਬੁਰੋ, ਤੋ ਝੂਠ ਕਹਿ ਸੱਚ ਪਰ ਹਰੋ। ਵੈਸੇ ਪੁਰਾਣੇ ਗ੍ਰੰਥਾਂ ਵਿੱਚ ਝੂਠ ਬੋਲਣ ਦੀ ਆਗਿਆ ਦਿੱਤੀ ਗਈ ਹੈ। ਕਿਹਨਾਂ ਨੂੰ? ਸਭ ਤੋਂ ਪਹਿਲੇ ਵਕੀਲਾਂ ਨੂੰ, ਕਿ ਜਿੰਨਾ ਮਰਜ਼ੀ ਝੂਠ ਬੋਲ ਲਵੋ। ਦੂਸਰਾ ਉਹਨਾਂ ਕਿਹਾ ਵੈਦਾਂ ਨੂੰ, ਕਿ ਤੁਸੀਂ ਵੀ ਝੂਠ ਬੋਲ ਲਓ। ਡਾਕਟਰ ਮਰੀਜ਼ ਮਰਨ ਕਿਨਾਰੇ ਹੁੰਦਾ, ਉਹ ਕਹਿੰਦੇ ਨੇ ਠੀਕ ਹੋ ਰਹੀ, ਬਿਲਕੁਲ ਠੀਕ ਹੋ ਰਹੀ ਹੈ, ਝੂਠ ਬੋਲੀ ਜਾ ਰਹੇ ਨੇ। ਅਤੇ ਇਸਤਰੀਆਂ ਨੂੰ, ਜਿਸ ਵੇਲੇ ਵਿਆਹ ਕਾਰਜ ਹੋਵੇ, ਹਾਸੇ ਟੱਟੇ, ਜਿੰਨਾ ਮਰਜ਼ੀ ਝੂਠ ਬੋਲ ਲੈਣ। ਧਾਰਮਿਕ ਆਗੂਆਂ ਨੂੰ, ਹੱਦ ਹੋ ਗਈ, ਧਾਰਮਿਕ ਆਗੂਆਂ ਨੂੰ ਵੀ ਝੂਠ ਬੋਲਣ ਦੀ ਆਦਿ, ਪ੍ਰਾਣ ਬਚਾਉਣ ਵਾਸਤੇ। ਇੱਕ ਕਥਾ ਹੈ ਮਹਾਂਭਾਰਤ ਵਿੱਚ, ਕਮਾਲ ਹੈ ਕਿ ਵਿਸ਼ਵਾਮਿੱਤਰ ਇੱਕ ਚੰਡਾਲ ਦੇ ਘਰ ਚੋਰੀ ਕਰਨ ਜਾਂਦਾ, ਅਤੇ ਚੁਰਾਉਂਦਾ ਕੀ ਹੈ? ਕੁੱਤੇ ਦਾ ਮਾਸ, ਚੰਡਾਲ ਹੀ ਖਾਂਦੇ ਸਨ। ਉਹ ਕਹਿਣ ਲੱਗਾ, ਬ੍ਰਾਹਮਣ ਦੇਵਤਾ ਸੁਣ, ਤੈਨੂੰ ਕੋਈ ਪੁੱਛਣ ਵਾਲਾ ਨਹੀਂ, ਤੂੰ ਮਰਿਆਦਾ ਦੱਸਣਾ ਕਿ ਚੋਰੀ ਪਾਪ ਹੈ। ਉਹ ਕਹਿਣ ਲੱਗਾ, ਉਹ ਚੁੱਪ ਕਰ, ਤੈਨੂੰ ਨਹੀਂ ਪਤਾ, ਮਰਿਆਦਾ ਮੈਂ ਦੱਸਣੀ ਹੈ, ਤੂੰ ਦੱਸਣੀ, ਪ੍ਰਾਣ ਬਚਣਗੇ ਅਤੇ ਮਰਿਆਦਾ ਬਚੇਗੇ। ਪ੍ਰਾਣ ਬਚਾਉਣ ਲਈ ਚੋਰੀ ਵੀ ਠੀਕ, ਪਰ ਸਿੱਖ ਇਸ ਗੱਲ ਨੂੰ ਨਹੀਂ ਮੰਨਦਾ। ਸਿੱਖ ਕਹਿੰਦਾ ਇਹ ਵੇਖਣਾ ਹੈ ਕਿ ਸੱਤ ਸੱਤ ਰਹੇ, ਭਲਾ ਹੋ ਜਾਏ, ਸੱਤ ਦੇ ਲੜ ਲੱਗੇ ਰਹੀਏ, ਸੱਤ ਦਾ ਪੱਲਾ ਕਦੀ ਵੀ ਨਾ ਛੱਡੀਏ। ਸੱਤ ਬਚਨ ਸਾਧੂ ਕਹੇ ਸਭ ਮੈਂ ਪ੍ਰਗਟਾਇਆ, ਜਿਨ ਜਾਤਾ ਤਿਸਕੀਏ ਰਹਿਤ, ਸੱਤ ਬਚਨ ਸਾਧੂ ਸਭ ਕਹੇ। ਵਿਵਹਾਰਕ ਸੱਤ ਮੰਨਿਆ, ਕਦੀ ਹੁੰਦਾ ਕਦੀ ਨਹੀਂ ਹੁੰਦਾ, ਪਰ ਆਪਣੇ ਵੱਲੋਂ ਉਸਨੇ ਸੱਤ ਬੋਲਿਆ ਸੀ। ਦੂਸਰਾ ਪਰਮਾਰਥਕ ਸੱਤ, ਇਹ ਸਦਾ ਵਾਸਤੇ ਹੀ ਸੱਤ ਹੈ। ਆਦ ਸੱਚ, ਜੁਗਾਦ ਸੱਚ, ਹੈ ਵੀ ਸੱਚ, ਨਾਨਕ ਹੋਸੀ ਵੀ ਸੱਚ। ਆਪ ਸੱਤ ਕਿਆ ਸਭ ਸੱਤ, ਤਿਸ ਪ੍ਰਭ ਤੇ ਸਗਲੀ ਉਤਪਤ। ਪਰਮਾਤਮਾ ਸਦਾ ਸੱਤ ਹੈ, ਸੱਤ ਦਾ ਅਰਥ ਸਦਾ ਹੈ, ਬਲਕਿ ਜੋ ਸਦਾ ਹੈ ਉਹੀ ਪਰਮਾਤਮਾ ਹੈ। ਹੇ ਮੇਰੀ ਮਾਂ।
ਸੱਤ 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 ਹਰ, ਫਿਰ ਉਸ ਤੋਂ ਬਾਅਦ ਉਸਦਾ ਨਾਮ ਜਪਣ ਵਾਲਾ ਸਾਧੂ ਉਹ ਵੀ ਸੱਤ ਹੈ, ਸੱਤ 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 ਸਾਧਾ। ਗੁਰੂ ਨੂੰ ਵੀ ਸਾਧੂ ਕਿਹਾ, ਸਿੱਖਾਂ ਨੂੰ ਵੀ ਸਾਧੂ ਕਿਹਾ, ਸਿੱਖਾਂ ਨੂੰ ਵੀ ਸੰਬੋਧਨ ਕੀਤਾ, ਸੰਤੋ ਰਾਮਦਾਸ ਸਰੋਵਰ ਨੀਕਾ, ਜੋ ਨਾਵੈ ਸੋ ਕੁੱਲ ਤਰਾਵੈ, ਉਧਾਰ ਹੋਆ ਹੈ ਜੀ ਕੋ ਆਪ, ਸੰਤੋ ਰਾਮ ਨਾਮ ਨਿਸਤਰੀਐ, ਦੀਵੇ ਤੋਂ ਦੀਵਾ ਜਗੇ ਹੈ। ਤੇ ਫਿਰ ਗੁਰੂ ਸਿੱਖ, ਸਿੱਖ ਗੁਰੂ ਹੈ, ਇੱਕੋ ਗੁਰੂ ਉਪਦੇਸ਼ ਚਲਾਏ, ਆਪੇ ਗੁਰ ਚੇਲਾ ਹੈ ਆਪੇ ਆਪੇ ਗੁਣੀ ਨਿਧਾਨਾ, ਆਪੇ ਗੁਰ ਚੇਲਾ ਹੈ ਆਪੇ ਆਪੇ ਦਸੈ ਕਾਠ। ਨਾਮ ਸੱਤ ਹੈ, ਪਰਮਾਤਮਾ ਸੱਤ ਹੈ, ਨਾਮ ਜਪਾਉਣ ਵਾਲਾ ਗੁਰੂ ਸੱਤ ਹੈ, ਨਾਮ ਜਪਣ ਵਾਲਾ ਸੱਤ ਹੈ। ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸਲੋਕਾਂ ਚੋਂ ਅੰਤਲੇ ਸਲੋਕ ਪੜ੍ਹੋ ਕਿ ਰਾਮ ਨਾਮ ਉਰ ਮਹਿ ਗਇਓ, ਜੰਕੈ ਸਾਹਮਣੇ ਕੋਏ, ਜੇ ਸਿਮਰਤ ਸੰਕਟ ਮਿਟੈ, ਦਰਸ ਤੁਹਾਰਾ ਹੋਏ। ਪਹਿਲੇ ਨਾਮ ਰਹਿਓ, ਸਾਧੂ ਰਹਿਓ, ਰਹਿਓ ਗੁਰ ਗੋਬਿੰਦ, ਕਹੋ ਨਾਨਕ ਇਹ ਜਗਤ ਮੈਂ ਕਿਨ ਜਪਿਓ ਗੁਰਮੰਤ, ਜਿਸ ਕਿਸੇ ਨੇ ਜਪਿਆ ਨਾਮ ਰਹੇਗਾ। ਨਾਮ ਜਪਣ ਵਾਲਾ ਸਦਾ ਵਾਸਤੇ ਰਹੇਗਾ, ਨਾਮ ਜਪਣ ਵਾਲੇ ਅੱਜ ਵੀ ਕਾਇਮ ਹੈ। ਕੌਣ ਕਹਿੰਦਾ ਧਰੂ ਮਰ ਗਿਆ, ਕੌਣ ਕਹਿੰਦਾ ਪ੍ਰਹਿਲਾਦ ਮਰ ਗਿਆ, ਨਾਮ ਕਾਇਮ ਹੈ, ਨਾਮ ਦਿਸਦਾ ਹੈ, ਪ੍ਰਮਾਤਮਾ ਕਾਇਮ ਹੈ, ਜਪਣ ਵਾਲਾ ਕਾਇਮ ਹੈ, ਜਪਾਉਣ ਵਾਲਾ ਕਾਇਮ ਹੈ। ਸੱਤ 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 ਸਾਧਾ, ਬਚਨ ਗੁਰੂ ਜੋ ਪੂਰਾ ਕਹਿਓ, ਮੈਂ ਛੇਕ ਗਾਂਠਰੀ ਬੰਧਾ। ਇਹ ਗੁਰੂ ਨੇ ਜਿਹੜਾ ਬਚਨ ਕਿਹਾ ਕਿ ਪਰਮਾਤਮਾ ਸਦਾ ਕਾਇਮ ਹੈ, ਪਰਮਾਤਮਾ ਨਾਲ ਜੁੜਿਆ ਗੁਰੂ, ਪਰਮਾਤਮਾ ਨਾਲ ਜੁੜੇ ਹੋਏ ਰੱਬ ਦੇ ਪਿਆਰੇ ਗੁਰਸਿੱਖ ਸਾਧੂ ਸਦਾ ਵਾਸਤੇ ਕਾਇਮ ਹਨ। ਇਹ ਬਚਨ ਫੁੱਟ ਕੇ ਖਿੱਚ ਕੇ ਮੈਂ ਆਪਣੀ ਗਠੜੀ 'ਚ ਬੰਨ ਲਿਆ। ਹੁਣ ਗਠੜੀ ਕਿਹੜੀ? ਕੋਈ ਕੱਪੜੇ ਦੀ ਗਠੜੀ ਨਾ ਸਮਝ ਲੈਣੀ ਕਿ ਗੰਢ ਦੇ ਲਈ, ਕੋਈ ਇਹ ਪੱਲਾ ਨਾ ਸਮਝ ਲੈਣਾ ਜੋ ਗਲ 'ਚ ਪਾ ਲੈਣੇ ਆ, ਨਹੀਂ। ਗਠੜੀ ਹੈ ਇੱਥੇ ਸਿਮਰਤੀ ਦੀ, ਯਾਦ ਦੀ, ਚੇਤਾ ਸ਼ਕਤੀ ਦੀ। ਮੈਂ ਪੱਕੇ ਢੰਗ ਨਾਲ ਆਪਣੀ ਸਿਮਰਤੀ ਵਿੱਚ, ਯਾਦ ਵਿੱਚ ਇਹ ਗੰਢ ਬੰਨ ਲਈ ਹੈ ਕਿ ਪਰਮਾਤਮਾ ਸੱਤ ਹੈ ਅਤੇ ਪਰਮਾਤਮਾ ਨਾਲ ਜੁੜਿਆ ਵੀ ਸੱਤ ਹੈ। ਰਹੋ ਨਿਸਬਾਸਰ ਨਖੱਤਰ ਬਿਨਾਸੀ, ਰਬ ਸੱਸੀ ਅਰ ਬੇਨਾਦਾ। ਨਿਸ ਦਾ ਅਰਥ ਹੁੰਦਾ ਰਾਤ, ਬਾਸਰ ਦਿਨ, ਨਖੱਤਰ ਤਾਰੇ, ਇਹ ਸਾਰੇ ਨਾਸਵਾਨ ਨੇ, ਕਿਉਂਕਿ ਸੂਰਜ ਨਾ ਰਿਹਾ ਦਿਨ ਰਾਤ ਨਹੀਂ ਰਹੇਗੀ। ਦਿਨ ਰਾਤ ਤੇ ਹੈ ਸੂਰਜ ਕਰਕੇ, ਦਿਨ ਰਾਤ ਨਹੀਂ, ਨਾ ਦਿਨ ਨਾ ਰਾਤ, ਨਾ ਤਾਰੇ, ਸੂਰਜ ਨਹੀਂ ਰਹੇਗਾ, ਚੰਦਰਮਾ ਨਹੀਂ ਰਹੇਗਾ, ਸਭ ਨਾਸਵਾਨ। ਅੱਜ ਤੇ ਸਾਇੰਸਦਾਨ ਵੀ ਕਹਿ ਰਹੇ ਕਿ ਸਾਡਾ ਇਹ ਸੂਰਜ ਜਿਸ ਦੀ ਰੌਸ਼ਨੀ ਸਾਡੀ ਧਰਤੀ 'ਤੇ ਆ ਰਹੀ ਹੈ, ਅੰਦਾਜ਼ਾ ਹੀ ਹੁੰਦਾ ਇਹਨਾਂ ਦਾ, ਵੱਧ ਤੋਂ ਵੱਧ 5000 ਸਾਲ ਚੱਲੇਗਾ, ਇਸ ਤੋਂ ਜ਼ਿਆਦਾ ਨਹੀਂ। ਮੈਂ ਸੰਸਕ੍ਰਿਤੀ ਸਲੋਕ ਪੜ੍ਹਦਾ ਸਾਂ ਕਿ ਬਚਨ ਤੇ ਸਤਿਗੁਰਾਂ ਵੀ ਕਿਹਾ, ਸਾਲਾਂ ਦੀ ਗਿਣਤੀ 'ਤੇ ਨਹੀਂ ਦਿੱਤੇ, ਉਹ ਕਹਿੰਦੇ ਨੇ ਸਭ ਕੁਝ ਘੱਟ ਰਹੇ ਆ, ਜੋ ਇਸਤੇਮਾਲ ਹੋ ਰਿਹਾ ਉਹ ਘੱਟ ਰਹੇ ਆ। ਉਹ ਕਹਿੰਦੇ ਨੇ ਸਭ ਕੁਛ ਜੇ ਘਟਦਾ ਪਿਆ, ਘਟੰਤ ਰੂਪੰ, ਘਟੰਤ ਦੀਪੰ, ਘਟੰਤ ਰਵ ਸਸਿਅਰ ਨਖੱਤਰ ਗਗਨੰ, ਘਟੰਤ ਬਸਦਾ ਗਿਰਤਰ ਸਿਖੰਡੰ, ਘਟੰਤ ਲਲਨਾ ਸੁਤ ਪ੍ਰਾਤ ਹੀਤੰ। ਕੋਈ ਹੈ ਜਿਹੜਾ ਨਹੀਂ ਘਟਦਾ? ਨੈ ਘਟੰਤ ਕੇਵਲ ਗੋਪਾਲ ਅਚੁੱਤ, ਅਸਥਰੰਗ ਨਾਨਕ ਸਾਧ ਜਨ। ਸਾਧ ਜਨ ਸਦਾ ਵਾਸਤੇ ਥਿਰ ਨੇ, ਪਰਮਾਤਮਾ ਨਹੀਂ ਘਟਦਾ, ਪਰਮਾਤਮਾ ਸਦਾ ਵਾਸਤੇ ਕਾਇਮ ਹੈ। ਨਿਸ ਬਾਸੁਰ ਨਖੱਤਰ ਬਿਨਾਸੀ, ਰਵ ਸੱਸੀਅਰ ਬੇਨਾਦਾ। ਗਿਰ ਬਸਦਾ ਜਲ ਪਵਣ ਜਾਏਗੋ, ਗਿਰ ਦਾ ਅਰਥ ਹੁੰਦਾ ਪਹਾੜ, ਬਸਦਾ ਧਰਤੀ, ਜਲ ਪਵਣ ਇਹ ਸਾਰੇ ਚਲੇ ਜਾਣਗੇ।
ਇੱਕ ਦਿਨ ਬਣੇ ਇੱਕ ਦਿਨ ਨਹੀਂ ਰਹਿਣਗੇ ਤੇ ਰਹੇਗਾ ਕਿ ਇੱਕ ਸਾਧ ਬਚਨ ਹੈ ਅਟਲਾਦਾ। ਸਾਧ ਬਚਨ ਹੈ ਪਰਮਾਤਮਾ ਦਾ ਬਚਨ। ਸਾਧ ਬਚਨ ਕੀ ਹੈ? ਰੱਬ ਦਾ ਹੁਕਮ, ਤੇ ਹੁਕਮ ਦਾ ਕਦੀ ਵਿਨਾਸ਼ ਨਹੀਂ ਹੁੰਦਾ। ਸਾਧ ਦਾ ਬਚਨ ਉਹ ਹੁਕਮ ਹੈ, ਹੁਕਮੀ ਹੋਵਣ ਆਕਾਰ ਹੁਕਮ ਨਾ ਕਹਿਆ ਜਾਈ। ਇੱਥੇ ਸਿੱਧ ਗੋਸ਼ਟ ਵਿੱਚੋਂ ਕੁਛ ਪੰਕਤੀਆਂ ਪੜ੍ਹ ਦੇਵਾਂ ਤੇ ਬਹੁਤ ਚੰਗਾ ਹੋਵੇਗਾ। ਸਿੱਧ ਪੁੱਛਦੇ ਨੇ, ਬਾਬਾ ਜੀ ਇਹ ਸ਼ਬਦ ਔਰ ਸ਼ਬਦ ਹੁਕਮ ਨਾਮ ਇਹ ਸਭ ਸਮਰਥਕ ਸ਼ਬਦ ਜੇ ਯਾਦ ਰੱਖਣਾ, ਚੌਂ ਦਿਸੇ ਹੁਕਮ ਵਰਤੇ ਪ੍ਰਭ ਤੇਰਾ, ਚੌਂ ਦਿਸ ਨਾਮ ਪਿਆਲੰ, ਚੌਂ ਦੇ ਸ਼ਬਦ ਰਵਿਆ ਹੈ ਸੱਚਾ ਕਰਮ ਮਿਲੇ ਬਿਆਲੰ। ਤਿੰਨਾਂ ਨੂੰ ਇੱਕ ਅਰਥ ਵਿੱਚ ਵਰਤਿਆ ਪਾਤਸ਼ਾਹ ਨੇ। ਉਹੀ ਹੁਕਮ ਹੈ, ਉਹੀ ਸ਼ਬਦ ਹੈ, ਉਹੀ ਨਾਮ ਹੈ। ਕਹਿੰਦੇ ਨੇ ਸਾਧ ਬਚਨ ਕੀ ਹੈ? ਸਾਧ ਬਚਨ ਹੈ ਰੱਬ ਦਾ ਹੁਕਮ, ਸਾਧ ਬਚਨ ਹੈ ਪਰਮਾਤਮਾ ਦਾ ਨਾਮ। ਇਸ ਵਾਸਤੇ ਸਦਾ ਅਟਲ ਹੈ। ਸਿੱਧ ਪੁੱਛਦੇ ਨੇ ਵਸਦਾ ਕਿੱਥੇ ਹੈ? ਸਤਿਗੁਰੂ ਕਹਿੰਦੇ ਨੇ ਮੇਰੇ ਹਿਰਦੇ 'ਚ। ਕਹਿਣ ਲੱਗੇ ਜਾਂ ਹਿਰਦਾ ਦੇਹ ਨਾ ਹੋਤੀ ਤੋ ਮਨ ਕੰਠੇ ਰਹਿਤਾ, ਨਾਭ ਕਮਲ ਅਸਥੰਭ ਨਾ ਹੋ ਤੋ ਪਵਣ ਕਵਣ ਕਰ ਸਹਿਤਾ, ਰੂਪ ਨਾ ਹੋ ਤੋ ਰੇਖ ਨਾ ਕਹਾਈ, ਗਤ ਕੀਮਤ ਨਹੀਂ ਪਾਈ, ਰਕਤ ਬਿੰਦ ਕੀ ਮੜੀ ਨਾ ਹੋਤੀ ਤੋ ਸ਼ਬਦ ਕਹਾਂ ਲਿਵ ਲਾਈ। ਇੱਕ ਦਿਨ ਸਰੀਰ ਹੀ ਨਹੀਂ ਸੀ। ਸਾਹਿਬ ਕਹਿਣ ਲੱਗੇ ਹਿਰਦਾ ਦੇਹ ਨਾ ਹੋ ਤੋ ਉਦੂ ਤੋ ਮਨ ਸੁਣ ਰਹੇ ਬੈਰਾਗੀ। ਇਹ ਪਰਮਾਤਮਾ ਵਿੱਚ ਰਹਿੰਦਾ ਸੀ। ਨਾਭ ਕਮਲ ਅਸਥੰਭ ਨਾ ਹੋ ਤੋ ਨਿਜ ਕਰ ਬਸ ਤੋ ਸ਼ਬਦ ਅਨੁਰਾਗੀ, ਸ਼ਬਦ ਤੇ ਸਦਾ ਕਾਇਮ ਹੈ। ਸਾਧੂ ਦਾ ਬਚਨ ਕੋ ਆਪਣੀ ਗੱਲ ਨਹੀਂ, ਕੇਸ ਦੇ ਮੁੱਕਣ ਨਾਲ ਮੁੱਕ ਜਾ, ਨਹੀਂ ਉਹ ਹੈ ਜਿਸ ਰਾਹੀਂ ਸ੍ਰਿਸ਼ਟੀ ਸਾਜੇ ਗਏ। ਇਹ ਸਦਾ ਵਾਸਤੇ ਕਾਇਮ ਹੈ। ਗਿਰ ਬਸਦਾ ਜਲ ਪਵਣ ਜਾਏਗੋ, ਇੱਕ ਸਾਧ ਬਚਨ ਅਟਲਾਦਾ। ਅੰਡ ਬਣਾ ਸੀ ਜੇਰ ਬਣਾ ਸੀ ਉਤਪੁਜ ਸੇਤ ਬਣਾ ਦਾ। ਉਤਪਤੀ ਦੀਆਂ ਚਾਰ ਖਾਣੀਆਂ ਨੇ, ਅੰਡਜ ਜੇਰਜ ਸਵੇਤਜ ਉਤਪਜ। ਇਹ ਚਾਰੀਆਂ ਅੰਡਿਆਂ ਤੋਂ ਜੀ ਪੈਦਾ ਹੋ ਰਹੇ, ਜੇਰਜ ਜੇਰ ਤੋਂ ਪੈਦਾ ਹੋ ਰਹੇ ਨੇ, ਪਸੀਨੇ ਤੋਂ ਪੈਦਾ ਹੋ ਰਹੇ ਨੇ, ਧਰਤੀ ਤੋਂ ਪੈਦਾ ਹੋ ਰਹੇ ਨੇ। ਕਹਿੰਦੇ ਨੇ ਸਾਰੇ ਚਲੇ ਜਾਣਗੇ, ਇੱਕ ਦਿਨ ਨਹੀਂ ਰਹਿਣਗੇ। ਇੱਕ ਦਿਨ ਨਹੀਂ ਸਨ, ਇੱਕ ਦਿਨ ਉਹ ਇਕੱਲਾ ਹੀ ਸੀ। ਅਰਬਦ ਨਰਬਦ ਤੁੰਦੂ ਕਾਰਾ, ਧਰਨਾ ਗਗਨਾ ਹੁਕਮੇ ਅਪਾਰਾ, ਨਾ ਦਿਨ ਰਹਿਣ ਨਾ ਚੰਦ ਨਾ ਸੂਰਜ, ਸੁਣ ਸਮਾਦ ਲਗਾਏਂਦਾ। ਇੱਕ ਦਿਨ ਫਿਰ ਸੁਣ ਸਮਾਦ ਹੋ ਜਾਏਗਾ, ਕੁਛ ਵੀ ਨਹੀਂ ਰਹੇਗਾ, ਪਰ ਹੁਕਮ ਰਹੇਗਾ, ਸ਼ਬਦ ਰਹੇਗਾ, ਸਾਧ ਬਚਨ ਰਹੇਗਾ। ਚਾਰ ਬਨਾਸੀ ਖਟੇ ਬਨਾਸੀ, ਇੱਕ ਸਾਧ ਬਚਨ ਅਟਲਾਦਾ। ਇੱਥੇ ਥੋੜ੍ਹਾ ਜਿਹਾ ਰੁਕੀਏ। ਚਾਰ ਦਾ ਅਰਥ ਹੈ ਚਾਰ ਵੇਦ, ਖਟੇ ਦਾ ਅਰਥ ਖਟ ਸ਼ਾਸਤਰ। ਹੁਣ ਚਾਰ ਵੇਦ ਚਵਾਂ ਦੀ ਲੋੜ ਕਿਉਂ ਪਈ? ਇੱਕ ਹੀ ਵੇਦ ਕਾਫੀ ਨਹੀਂ, ਨਹੀਂ ਇੱਕ ਨਾਲ ਨਹੀਂ ਸਰਿਆ, ਸ਼ਿਆਮ ਨਾਲ ਨਹੀਂ ਸਰਿਆ, ਰਿਗ ਆ ਗਿਆ। ਰਿਗ ਨਾਲ ਵੀ ਕੰਮ ਨਹੀਂ ਚੱਲਿਆ, ਜੁਧਰ ਆ ਗਿਆ। ਉਸ ਨਾਲ ਵੀ ਕੰਮ ਨਹੀਂ ਚੱਲਿਆ, ਅਥਰਬਨ ਆ ਗਿਆ। ਇੱਕ ਗੱਲ ਹੋਰ ਕਹਾਂ, ਚਵਾਂ ਨਾਲ ਵੀ ਨਹੀਂ ਸਰਿਆ, ਚਾਰ ਉਪਵੇਦ ਲਿਖੇਗਾ। ਉਪਵੇਦ ਕਿਉਂ ਲਿਖੇਗਾ? ਕਿ ਹੁਣ ਵੇਦ ਅਧਿਆਤਮ ਦੀ ਜੇ ਗੱਲ ਕਰਦੇ ਨੇ ਤੇ ਸਰੀਰ ਬਿਮਾਰ ਹੋ ਜਾਏ ਕੀ ਕਰਨਾ? ਆਯੁਰਵੇਦ ਉਪਵੇਦ ਚਾਰ ਲਿਖੇਗਾ, ਆਯੁਰਵੇਦ ਲਿਖਿਆ ਗਿਆ। ਦੂਸਰਾ ਗੰਧਰਵ ਵੇਦ ਲਿਖਿਆ ਗਿਆ, ਜਿਸ ਵਿੱਚ ਰਾਗ ਨਾਚ ਨਿਰਤਕਾਰੀ ਸਾਰਾ ਢੰਗ ਲਿਖਿਆ ਗਿਆ। ਇੱਥੇ ਹੀ ਬਸ ਨਹੀਂ, ਹਮਲਿਆਂ ਤੋਂ ਬਚਣਾ ਕਿਵੇਂ? ਧਨੁਰਵੇਦ ਲਿਖਿਆ ਗਿਆ, ਤੀਰ ਕਮਾਣ ਧਨੁਸ਼ ਚੜਾਉਣ ਦਾ ਸਾਰੀ ਵਿੱਚ ਯੁਗਤੀ। ਚੌਥਾ ਹੁਣ ਰਹਿਣਾ ਕਿੱਥੇ ਹੈ? ਸਥਾਪਿਆ ਇਹ ਚੌਥਾ ਵੇਦ। ਸ਼ਿਲਪਕਾਰੀ ਇਮਾਰਤਾਂ ਕਿਵੇਂ ਬਣਾਉਣੀਆਂ? ਚਾਰ ਵੇਦ ਲਿਖੇ ਗਏ। ਅਸਲ ਵਿੱਚ ਵੇਦ ਦੇ ਬਾਰੇ ਸਤਿਗੁਰਾਂ ਜਿਹੜਾ ਬਚਨ ਕਿਹਾ ਨਾ, ਸਾਧ ਕੀ ਮਹਿਮਾ ਵੇਦ ਨਾ ਜਾਣੈ, ਜੇਤਾ ਸੁਣੇ ਤੇਤਾ ਬਖਿਆਨੇ। ਇੱਕ ਨੇ ਸੁਣਿਆ, ਦੂਸਰੇ ਨੇ ਸੁਣਿਆ, ਤੀਸਰੇ ਸੁਣਿਆ, ਸੁਣ ਕੇ ਚੌਥੇ ਲਿਖਿਆ ਤੇ ਗੱਲ ਹੋਰ ਦੀ ਹੋਰ ਹੋ ਜਾਂਦੀ। ਜ਼ੁਬਾਨ ਰੱਬ ਨੇ ਵੱਖ ਵੱਖ ਦਿੱਤੀ, ਆਵਾਜ਼ ਵੱਖ। ਇੱਕ ਗੱਲ ਨੂੰ ਚਾਰ ਬੰਦੇ ਕਰਾਂਗੇ, ਚਾਹੋਂ ਢੰਗਾਂ ਨਾਲ ਕਰਾਂਗੇ। ਮੈਂ ਗੱਲ ਸੁਣੇ ਸੀ,
ਇੱਕ ਨਗਰ ਵਿੱਚ ਛੋਟਾ ਜਿਹਾ ਟੈਲੀਫੋਨ ਐਕਸਚੇਂਜ ਸੀ ਅਤੇ ਘੰਟਾ ਘਰ ਸੀ ਜਿੱਥੋਂ ਟਾਈਮ ਲੋਕ ਵੇਖਦੇ ਸਨ ਅਤੇ ਉਹ ਸਵੇਰੇ ਸਵੇਰ ਫੋਨ ਆ ਜਾਏ 9 ਵੱਜ ਗਏ ਉਹ ਜਿਹੜਾ ਘੰਟਾ ਘਰ ਵਾਲਾ ਉਹ ਆਖਿਆ ਜੀ 9 ਵੱਜ ਗਏ ਉਹ ਇੱਕ ਦਿਨ ਕਹਿਣ ਲੱਗਾ 9 ਵਜੇ ਹੀ ਫੋਨ ਕਿਉਂ ਕਰਨਾ ਕਹਿਣ ਲੱਗਾ ਟਾਈਮ ਪੁੱਛਣ ਵਾਸਤੇ ਉਹ ਕਹਿਣ ਲੱਗਾ ਟਾਈਮ ਦਾ ਰੱਬ ਰਾਖਾ ਜਦੋਂ ਤੂੰ ਫੋਨ ਕਰਨਾ ਮੈਂ ਘੜੀ ਮੇਲ ਲੈਣਾ ਕਿ 9 ਵੱਜ ਗਏ ਉਹਦਾ ਭਰੋਸਾ ਕਰ ਰਿਹਾ ਤੇ ਉਸਦਾ ਭਰੋਸਾ ਕਰ ਰਿਹਾ ਇੱਕ ਨੇ ਸੁਣੀ ਦੂਸਰੇ ਕਹਿ ਦਿੱਤੇ ਸਾਧੂ ਤੇ ਬੋਲਦਾ ਤੇ ਵੇਦ ਨਿਕਲਦੇ ਨੇ ਲੇਕਿਨ ਸੁਣੀਆਂ ਸੁਣਾਈਆਂ ਗੱਲਾਂ ਅਖੇ ਬਹੁਤ ਹੋ ਗਿਆ ਉਹ ਕਹਿੰਦੇ ਨੇ ਸਾਰੇ ਨਾਸਵਾਨ ਨੇ ਈਸ਼ਵਰੀ ਕਿਹਾ ਸੀ ਗਿਆਨੀ ਦਿੱਤ ਸਿੰਘ ਨੇ ਸਿੱਧ ਕੀਤਾ ਉਹ ਕਹਿਣ ਲੱਗੇ ਨਹੀਂ ਸਵਾਮੀ ਜੀ ਇਹ ਰਿਸ਼ੀਆਂ ਦੇ ਲਿਖੇ ਹੋਏ ਨੇ ਔਰ ਵੀ ਬਹੁਤ ਜ਼ਿਆਦਾ ਸੁਣੀਆਂ ਸੁਣਾਈਆਂ ਗੱਲਾਂ ਵਿੱਚ ਹੁਣ ਐਸੀਆਂ ਗੱਲਾਂ ਉਹਨਾਂ ਦਾ ਕੀ ਕਰੋਗੇ ਮੈਂ ਸੁਣਾ ਦਿਆਂ ਆਪ ਨੂੰ ਲਿਖਿਆ ਕੋਈ ਗੱਲ ਵੀ ਕਰੇ ਉਹਨੂੰ ਅਸੀਂ ਜਵਾਬ ਦੇ ਸਕਦੇ ਹਾਂ ਪੜ੍ਹ ਲੈ ਪੜ੍ਹ ਕੇ ਗੱਲ ਕਰ ਐਸੀਆਂ ਐਸੀਆਂ ਗੱਲਾਂ ਲਿਖੀਆਂ ਨੇ ਹੇ ਇੰਦਰ ਦੇਵਤਾ ਮੇਰੀ ਖੇਤੀ 'ਚ ਬੱਦਲ ਪਏ ਗੁਆਂਢੀਆਂ ਦੇ ਨਾਂ ਪਏ ਇਹ ਵੇਦਾਂ ਦੀਆਂ ਅਰਦਾਸਾਂ ਨੇ ਮੇਰੀਆਂ ਗਾਵਾਂ ਮੱਝਾਂ ਦੁੱਧ ਜ਼ਿਆਦਾ ਦੇ ਦੇਣ ਦੂਸਰੇ ਦੀਆਂ ਸੁਕਾ ਜਾਣ ਕਮਾਲ ਗੱਲ ਹੈ ਐਸੀਆਂ ਅਰਦਾਸਾਂ ਜਿਸ ਦੇ ਵਿੱਚ ਦੂਸਰੇ ਦਾ ਬੁਰਾ ਮੰਗਿਆ ਗਿਆ ਸਾਹਿਬ ਜੀ ਕਹਿੰਦੇ ਨੇ ਕਿੰਨਾ ਕੁ ਚਿਰ ਰਹੇਗਾ ਰੱਬ ਇਸ ਗੱਲ ਨੂੰ ਪ੍ਰਵਾਨ ਕਰੇਗਾ ਕਹਿੰਦੇ ਨੇ ਚਾਰ ਨਾਸਵਨ ਖੱਟੇ ਬਣਾ ਸੀ ਛੇ ਸ਼ਾਸਤਰ ਬਾਣੀ ਵਿੱਚ ਤੇ ਐਸਾ ਕਿਹਾ ਖੱਟ ਦਰਸ਼ਨ ਵਰਤੈ ਵਰਤਾਰ ਸੰਸਾਰ ਇਹਨਾਂ ਅਨੁਸਾਰ ਵਰਤਦਾ ਗੁਰੂ ਦਾ ਸ਼ਾਸਤਰ ਕਿਹੜਾ ਗੁਰੂ ਕਾ ਦਰਸ਼ਨ ਅਗਮੇ ਉਪਾਰਾ ਗੁਰ ਕਾ ਦਰਸ਼ਨ ਮੁਕਤ ਗਤ ਹੋਏ ਖੋਜ ਅਨੁਸਾਰ ਪਤਾ ਲੱਗਦਾ ਕਿ ਪਹਿਲਾ ਜਿਹੜਾ ਸ਼ਾਸਤਰ ਉੱਤੇ ਸਾਂਖ ਆ ਤੇ ਲਿਖਣ ਵਾਲਾ ਆਰੀਆ ਨਹੀਂ ਸੀ ਦ੍ਰਾਵੜ ਸੀ ਇਹਦਾ ਨਾਂ ਸੀ ਕਪਲ ਬਾਕੀ ਜਿਹੜੇ ਨੇ ਬਾਅਦ ਵਿੱਚ ਲਿਖੇ ਗਏ ਹੁਣ ਇੱਕ ਤੋਂ ਬਾਅਦ ਦੂਸਰਾ ਹੋਇਆ ਕਿ ਇੱਕ ਹੋਰ ਗੱਲ ਕਹਾਂ ਔਰ ਸਬੂਤ ਤੋਂ ਬਿਨਾਂ ਕੱਚੀ ਗੱਲ ਸਟੇਜ 'ਤੇ ਕਰਨੀ ਠੀਕ ਨਹੀਂ ਹੁਣ ਜੰਗ ਹੋ ਰਹੀ ਹੈ ਕੁਰਕਸ਼ੇਤਰ ਵਿੱਚ ਗੀਤਾ ਦਾ ਮੂਲ ਕੀ ਹੈ ਕਿ ਕੁਰਕਸ਼ੇਤਰ ਜੰਗ ਹੋ ਰਹੀ ਅਤੇ ਉਪਦੇਸ਼ ਦੇ ਰਹੇ ਨੇ ਕ੍ਰਿਸ਼ਨ ਜੀ ਸੁਣ ਰਿਹਾ ਅਰਜਨ ਵੇਖਦਾ ਪਿਆ ਇੱਕ ਬੰਦਾ ਇੰਟਰਪ੍ਰੇਟਰ ਜਿਹੜਾ ਨਾ ਵੇਖਦਾ ਉਹਦਾ ਨਾਂ ਹੈ ਸੰਜੇ ਤੇ ਦੱਸਦਾ ਅੰਧੇ ਨੂੰ ਧ੍ਰਿਤਰਾਸ਼ਟਰ ਨੂੰ ਉੱਥੇ ਕੀ ਹੋ ਰਹੀ ਹੈ ਗੱਲ ਕਿੱਥੇ ਦੀ ਕਿੱਥੇ ਜਾ ਕੇ ਪਹੁੰਚ ਇੱਕ ਕਰਦਾ ਪਿਆ ਦੂਸਰਾ ਵੇਖਦਾ ਉਹ ਨੇਤਰਹੀਨ ਨੂੰ ਦੱਸਦਾ ਪਿਆ ਲਿਖਣ ਵਾਲਾ ਵਿਆਸ ਆ ਉਹ ਲਿਖਦਾ ਪਿਆ ਹੁਣ ਸਤਿਗੁਰੂ ਕਹਿੰਦੇ ਨੇ ਭਾਈ ਸਾਧੂ ਦਾ ਤੇ ਸਿੱਧਾ ਹੀ ਅਨੁਭਵ ਹੈ ਜੋ ਉਸਨੇ ਵੇਖਿਆ ਪੰਕਤੀਆਂ ਕੁਛ ਬਾਣੀ ਦੀਆਂ ਸੁਣਾਵਾਂ ਇਹ ਸੁਣੀ ਸੁਣਾਈ ਗੱਲ ਨਹੀਂ ਉਹ ਕਹਿੰਦੇ ਨੇ ਹਰ ਕਹਿ ਦਰ ਵਰਤਿਆ ਸੋ ਨਾਨਕ ਆਖ ਸੁਣਾਇਆ ਜਿਹਾ ਡਿੱਠਾ ਮੈਂ ਤੇਹੋ ਕਹਿਆ ਮੈਂ ਤੇ ਜੋ ਵੇਖਿਆ ਉਹ ਕਹਿੰਦੇ ਆ ਫਿਰ ਸਾਧੂ ਦੇ ਬਚਨ ਗੁਰੂ ਦੇ ਬਚਨ ਜੋ ਰੱਬ ਦਾ ਹੁਕਮ ਹੈ ਉਸਦਾ ਮੁਕਾਬਲਾ ਕੀ ਹੈ ਤੇ ਕਿਹਾ ਚਾਰ ਬਨਾਸੀ ਖਟੇ ਬਨਾਸੀ ਇੱਕ ਸਾਧ ਬਚਨ ਨਹੀਂ ਚਲਾਦਾ ਗੁਰੂ ਦਾ ਬਚਨ ਸਦਾ ਵਾਸਤੇ ਅਟਲ ਹੈ ਰਾਜ ਬਨਾਸੀ ਰਾਜ ਦਾ ਅਰਥ ਤੇ ਕੀ ਰਜੋ ਗੁਣ ਇੱਕ ਦਿਨ ਰਜੋ ਤਮੋ ਨਹੀਂ ਸਣੇ ਤੇ ਪੈਦਾ ਹੋਏ ਇੱਕ ਆ ਮਾਈ ਜੁਗਤ ਵਿਆਈ ਤਿੰਨ ਚੇਲੇ ਪ੍ਰਵਾਨ ਇੱਕ ਸੰਸਾਰੀ ਇੱਕ ਭੰਡਾਰੀ ਇੱਕ ਲਾਏ ਦੀ ਵੰਡ ਤਿੰਨ ਚੇਲੇ ਰਜੋ ਤਮੋ ਸਤੋ ਹੀ ਨੇ ਦੇਵਤਿਆਂ ਦੇ ਨਾਮ ਦੇ ਦਿੱਤੇ ਰਾਜ ਬਨਾਸੀ ਤਾਮ ਬਨਾਸੀ ਤਮੋ ਇਹ ਵੀ ਬਨਾਸ ਹੈ ਸਾਤਕ ਵੀ ਬਹਿਨਾਦਾ ਸਤੋ ਗੁਣ ਵੀ ਇਹ ਨਾਸਵਾਨ ਹੈ ਸਾਤਕ ਵੀ ਬਹਿਨਾਦਾ ਦ੍ਰਿਸ਼ਟਮਾਨ ਹੈ ਸਗਲ ਬਨਾਸੀ ਇੱਕ ਸਾਧ ਬਚਨ ਹਟਲਾਦਾ ਦ੍ਰਿਸ਼ਟਮਾਨ ਜਿੰਨਾ ਦਿਸਦਾ ਹੈ ਸਾਰਾ ਨਾਸਵਾਨ ਹੈ ਗੁਰੂ ਦਾ ਬਚਨ ਰੱਬ ਦਾ ਹੁਕਮ ਸਦਾ ਕਾਇਮ ਰਹੇਗਾ ਇੱਥੇ ਇਸ ਵਿਚਾਰ ਨੂੰ ਥੋੜਾ ਜਿਹਾ ਵਿਚਾਰ ਲਈਏ ਓਏ ਜਦੋਂ ਤੱਕ ਦਿਸਦਾ ਨਹੀਂ ਆਸ ਨਹੀਂ ਬਣਦੀ ਰਾਗ ਭੈਰੋਂ ਵਿੱਚ ਭਗਤ ਰਵਿਦਾਸ ਜੀ ਨੇ ਸ਼ਬਦ ਲਿਖਿਆ ਵੀ ਹੈ ਕਿ ਬਿਨ ਦੇਖੈ ਉਪਜੈ ਨਹੀਂ ਆਸਾ ਜੋ ਦੀਸੈ ਸੋ ਹੋਏ ਬਿਨਾਸਾ ਇੰਨੀਆਂ ਮੂਰਤੀਆਂ ਕਿਉਂ ਬਣ ਗਈਆਂ ਨਿਰੀਆਂ ਮੂਰਤੀਆਂ ਦੂਸਰਿਆਂ ਦੀ ਨੇ ਗੁਰੂਆਂ ਦੇ ਚਿੱਤਰ ਇੰਨੇ ਕਿਉਂ ਬਣ ਗਏ ਹੈ ਔਰ ਚਿੱਤਰਾਂ ਦੀ ਬਕਾਇਦਾ ਪੂਜਾ ਸ਼ੁਰੂ ਹੈ
ਚਿੱਤਰ ਇੰਨੇ ਬਣ ਗਏ, ਚਿੱਤਰ ਕਾਗਜ਼ ਤੇ ਨਹੀਂ ਬਣ ਗਏ, ਪੱਥਰ ਦੇ ਵੀ ਬਣ ਗਏ, ਪਿੱਤਲ ਦੇ ਵੀ ਬਣ ਗਏ। ਮੈਂ ਵੇਖੀਆਂ ਮੂਰਤੀਆਂ ਗੁਰੂ ਨਾਨਕ ਦੇਵ ਦੀਆਂ ਬਣੀਆਂ, ਘਰਾਂ ਵਿੱਚ ਰੱਖੀਆਂ ਹੋਈਆਂ ਲੋਕਾਂ ਨੇ। ਇਹ ਕਿਉਂ? ਬੰਦਾ ਚਾਹੁੰਦਾ ਕੁਝ ਹੱਥ ਵਿੱਚ ਆਵੇ, ਕੁਛ ਵੇਖ ਸਕਾਂ, ਕੁਛ ਮੇਰੀ ਪਕੜ ਵਿੱਚ ਆਵੇ। ਤੇ ਭਗਤ ਜੀ ਕਹਿੰਦੇ ਨੇ ਆ ਵੀ ਜਾਏ ਜੋ ਦਿਸਦਾ ਨਾਸਵਾਨ, ਇੱਥੇ ਸਦਾ ਵਾਸਤੇ ਰਹੇਗਾ ਨਹੀਂ। ਫਿਰ ਕਰੀਏ ਕਿ ਨਿਰਗੁਣ ਨਾਲ ਜੁੜਨ ਲਈ ਕਹਿੰਦੇ ਨੇ ਵਰਨ ਸਾਹਿਬ ਜੋ ਜਾਪੈ ਨਾਮ। ਵਰਨ ਦਾ ਇੱਥੇ ਅਰਥ ਹੈ ਵਰਣਨ, ਪਰਮਾਤਮਾ ਦਾ ਯਸ ਸਿਫਤ ਸਲਾਹ ਕਰਨੀ, ਕੀਰਤਨ ਕਰਨਾ, ਇਹ ਵਰਣਨ ਸਹਿਤ ਉਹਦੀ ਸਿਫਤ ਸਲਾਹ ਸਹਿਤ। ਜਿਵੇਂ ਕਿਹਾ ਵਿਸਰ ਨਾਹੀ ਦਾ ਤਾਰ, ਆਪਣਾ ਨਾਮ ਦੇਹ ਗੁਣ ਗਾਵਾਂ ਦਿਨ ਰਾਤ, ਨਾਨਕ ਚਾਓ ਇਹੋ। ਮੈਨੂੰ ਇਹ ਚਾਹ ਹੈ ਤੇਰੇ ਗੁਣ ਗਾਵਾਂ, ਤੇਰੀ ਸਿਫਤ ਸਲਾਹ ਕਰਾਂ, ਤੇਰਾ ਨਾਮ ਜਪਾਂ। ਬਾਕੀ ਤੇ ਸਭ ਕੁਝ ਨਾਸਵਾਨ ਹੈ ਜੋ ਦਿਸਦਾ। ਫਿਰ ਸਾਡਾ ਮਾਰਗ ਬਣ ਗਿਆ ਕੀਰਤਨ, ਸਾਡਾ ਮਾਰਗ ਬਣ ਗਿਆ ਅਰਦਾਸ, ਸਾਡਾ ਮਾਰਗ ਬਣ ਗਿਆ ਉਸ ਤੋਂ ਸਦਕੇ ਹੋਣ ਦਾ। ਨਾਨਕ ਕਹੇ ਸੁਣ ਰੇਮਣ, ਸਿੱਖ ਧਰਮ ਵਿੱਚ ਮੁਕਤੀ ਕਿਵੇਂ ਹੈ? ਸਿਫਤ ਸਲਾਹ ਕਰ ਤੇ ਭਾਣੇ 'ਚ ਆ ਜਾ, ਸੇਵਾ ਸਿਮਰਨ ਕਰ ਭਾਣੇ ਵਿੱਚ ਆ ਜਾ, ਰਜ਼ਾ ਵਿੱਚ ਆ ਜਾ। ਮੁਕਤੀ ਦਾ ਸੰਕਲਪ ਕੀ ਹੈ? ਅੱਜ ਮੇਰੇ ਪਾਤਸ਼ਾਹ ਸਾਹਿਬ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦਾ ਪ੍ਰਕਾਸ਼ ਪੁਰਬ ਹੈ। ਸਰਬੱਤ ਸੰਗਤਾਂ ਨੂੰ ਜੋ ਇੱਥੇ ਬੈਠੇ ਹੋ ਤੇ ਜਾਂ ਜਿਹੜੇ ਦੂਰ ਦੂਰ ਵੀ ਬੈਠੇ ਦੇਸ਼ ਵਿੱਚ ਵਿਦੇਸ਼ਾਂ 'ਚ ਸੁਣ ਰਹੇ ਹੋ, ਸਮੁੱਚੇ ਸਿੱਖ ਪੰਥ ਨੂੰ, ਸਤਿਗੁਰੂ ਦੇ ਸ਼ਰਧਾਲੂਆਂ ਨੂੰ, ਅਨੁਮਤੀਆਂ ਨੂੰ ਵੀ, ਕਿ ਮੈਨੂੰ ਪਤਾ ਲੱਗਾ ਕਿ ਕਥਾ ਇੱਥੇ ਦੀ ਮੁਸਲਮਾਨ ਵੀ ਸੁਣਦੇ ਨੇ, ਹਿੰਦੂ ਵੀ ਸੁਣਦੇ ਨੇ, ਅਨੇਕਾਂ ਧਰਮਾਂ ਵਾਲੇ ਈਸਾਈ ਵੀ ਸੁਣਦੇ ਨੇ। ਮੈਂ ਹੈਰਾਨ ਹੋਇਆ, ਅਨੇਕਾਂ ਬੰਦੇ ਉਹਨਾਂ ਦੇ ਪੈਰੋਕਾਰ ਜਿਹੜੇ ਆਪ ਬੋਲਦੇ, ਉਹਨਾਂ ਜਦੋਂ ਦੱਸਿਆ ਅਸੀਂ ਕਥਾ ਸੁਣਦੇ ਹਾਂ। ਫਿਰ ਮੈਂ ਵਧਾਈ ਵੀ ਸਭ ਨੂੰ ਦੇਵਾਂ, ਸਮੁੱਚੇ ਜਗਤ ਨੂੰ ਲੱਖ ਲੱਖ ਵਧਾਈ ਹੋਵੇ। ਗੁਰਸਿੱਖਾਂ ਮਨ ਵਧਾਈਆਂ, ਜਿਨ ਮੇਰਾ ਸਤਿਗੁਰ ਡਿੱਠਾ ਰਾਮ ਰਾਜੇ, ਕੋਈ ਕਰ ਗੱਲ ਸੁਣਾਵੇ ਹਰ ਨਾਮ ਕੀ ਸੋ ਲੱਗੇ ਗੁਰਸਿੱਖਾਂ ਮਨ ਮਿੱਠਾ। ਮੁਕਤੀ ਦਾ ਸੰਕਲਪ ਦੱਸਣ ਵਾਲੇ ਮੇਰੇ ਪਾਤਸ਼ਾਹ, ਉਹਨਾਂ ਦਾ ਅੱਜ ਪ੍ਰਕਾਸ਼ ਪੁਰਬ ਹੈ। ਉਹ ਅਸਥਾਨ ਗੋਇੰਦਵਾਲ ਵਿੱਚ ਹੈ, ਬਹੁਤ ਵਾਰੀ ਦਾਸ ਉੱਥੇ ਕਥਾ ਕਰਨ ਗਿਆ ਹੈ। ਲਿਖਿਆ ਕਮਰੇ 'ਤੇ ਵਿਹੜੇ ਵਿੱਚ, ਪ੍ਰਕਾਸ਼ ਬਰਾਂਡੇ 'ਚ ਹੋ ਜਾਂਦਾ, ਦੀਵਾਨ ਸੱਜਦਾ, ਲਿਖਿਆ ਇੱਥੇ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦਾ ਪ੍ਰਕਾਸ਼ ਹੋਇਆ। ਧੰਨ ਹੈ ਉਹ ਥਾਂ ਜਿੱਥੇ ਸਤਿਗੁਰੂ ਦਾ ਪ੍ਰਕਾਸ਼ ਹੋਇਆ। ਸਿਫਤ ਕਰਨੀ ਹੈ ਨਾ ਗੁਰੂ ਅਰਜਨ ਦੇਵ ਜੀ ਦੇ, ਅਤੇ ਭੱਟ ਕੱਲ੍ਹ ਸਹਾਰ ਕੋਲੋਂ ਸਿੱਖੀਏ। ਇੱਕ ਸਵਈਆ ਮੈਂ ਆਪ ਨੂੰ ਸੁਣਾਵਾਂ। ਸਿਮਰੰਗ ਸੋਈ ਪੁਰਖਿਆ ਚਾਲਿਆ ਬਨਾਸੇ, ਮੈਂ ਪਹਿਲੋਂ ਪਰਮਾਤਮਾ ਨੂੰ ਸਿਮਰਦਾ ਜਹਾਂ ਜੋ ਅਟਲ ਹੈ, ਅਬਨਾਸੀ ਹੈ, ਅਚਲ ਹੈ। ਜਿਸ ਸਿਮਰਤ ਦੁਰਮਤ ਮਲ ਨਾਸੀ, ਜਿਸ ਨੂੰ ਸਿਮਰਦੇ ਹੀ ਚੇਤੇ ਕਰਦੇ ਹਾਂ ਖੋਟੀ ਮਤ ਦਾ ਨਾਸ ਹੋ ਜਾਂਦਾ, ਮਨ ਦੀ ਮੈਲ ਉਤਰ ਜਾਂਦੀ ਹੈ। ਸਤਿਗੁਰ ਚਰਨ ਕਵਲ ਰਿਦ ਧਾਰਨ, ਗੁਰੂ ਦੇ ਚਰਨਾਂ ਕਵਲਾਂ ਦਾ ਆਸਰਾ ਲੈਣਾ, ਪਹਿਲੇ ਹਿਰਦੇ 'ਚ ਧਾਰਨ ਕਰਦਾ। ਗੁਰ ਅਰਜਨ ਗੁਣ ਸਹਿਜ ਵਿਚਾਰਨ, ਗੁਰੂ ਅਰਜਨ ਦੇਵ ਦੇ ਗੁਣਾਂ ਦਾ ਬੜੇ ਸਹਿਜ ਅਡੋਲਤਾ ਵਿੱਚ ਵੀ ਉਚਾਰਨ ਕਰਦਾ ਹਾਂ। ਗੁਰੂ ਰਾਮਦਾਸ ਕਰ ਕੀ ਉਹ ਪ੍ਰਕਾਸ਼ਾ, ਗੁਰੂ ਰਾਮਦਾਸ ਜੀ ਦੇ ਘਰ ਉਹਨਾਂ ਦਾ ਪ੍ਰਕਾਸ਼ ਹੋਇਆ। ਸਗਲ ਮਨੋਰਥ ਪੂਰੀ ਆਸਾ, ਹੁਣ ਜੇ ਮਨੋਰਥ ਆਸਾ ਪੁੱਤਰ ਦੀ ਹੁੰਦੀ ਉਹ ਤੇ ਦੋ ਪਹਿਲੇ ਹੈ ਸਨ, ਪ੍ਰਿਥੀ ਚੰਦ ਹੈ ਸੀ। ਲੈ ਕੇ ਆਈ ਮਾਤਾ ਭਾਨੀ ਤੇ ਕਿਹਾ ਦੋਹਤਾ ਆਇਆ ਜੇ, ਵੇਖਿਆ ਕਹਿਣ ਲੱਗੇ ਰੱਬ ਭਲੀ ਕਰੇ। ਬਸ ਇਹਨਾਂ ਸ਼ਬਦ ਹੀ, ਹੋਰ ਜ਼ਿਆਦਾ ਨਹੀਂ। ਲੈ ਕੇ ਆਈ ਮਹਾਂਦੇਵ ਨੂੰ, ਫੇਰ ਦੋਤਾ ਆਇਆ, ਕਹਿਣ ਲੱਗੇ ਪਰਮਾਤਮਾ ਭਲੀ ਕਰੇ। ਲੈ ਕੇ ਆਈ ਧੰਨ ਗੁਰੂ ਅਰਜਨ ਦੇਵ ਜੀ ਨੂੰ, ਕਹਿਣ ਲੱਗੇ ਦੋਹਤਾ ਆਇਆ। ਉਛਲ ਪੈ ਚੁੱਕਿਆ ਤੇ ਕਿਹਾ ਦੋਹਤਾ ਬਾਣੀ ਕਾ ਬੋਹਤਾ, ਇੱਥੇ ਬਾਣੀ ਦਾ ਬੋਹਤਾ, ਬਾਣੀ ਦਾ ਜਹਾਜ਼। 2312 ਸ਼ਬਦ ਲਗਭਗ ਅੱਧਾ ਸ਼੍ਰੀ ਗੁਰੂ ਗ੍ਰੰਥ ਸਾਹਿਬ ਉਹਨਾਂ ਉਚਾਰਨ ਕੀਤਾ, ਸੰਪਾਦਨਾ ਕੀਤੀ। ਗੁਰੂ ਰਾਮਦਾਸ ਕਰ ਕੀ ਉਹ ਪ੍ਰਕਾਸ਼ਾ, ਆਸ ਪੂਰੀ। ਗੁਰੂ ਰਾਮਦਾਸ ਦੀ ਆਸ ਕੀ ਸੀ ਜਿਹੜੀ ਪੂਰੀ ਹੋ ਗਈ?
ਆ ਸੀ ਕਿ ਪੰਥ ਦੇ ਬੇੜੇ ਨੂੰ ਚਲਾਉਣ ਵਾਲਾ ਇੱਕ ਚੰਗਾ ਮਲਾ ਹੋਰ ਆਵੇ। ਉਹ ਮਲਾ ਆ ਗਿਆ। ਅਕਾਲ ਪੁਰਖ ਨੇ ਕਿਰਪਾ ਕੀਤੀ ਜਗਤ ਨੂੰ ਤਾਰਨ ਵਾਲੇ ਪ੍ਰਤਾਸ਼ਰੀ ਦੇ ਗੁਰੂ ਅਰਜਨ ਕੇ ਹਰ ਪੂਰਨ ਬ੍ਰਹਮ ਨਿਵਾਸ ਲਈਓ। ਹੁਣੇ ਆਪਣੇ ਕੀਰਤਨ ਵਿੱਚ ਸੁਣਿਆ, ਜਗ ਔਰ ਨ ਯਾਹੇ ਮਹਾਤਮ ਮੈਂ। ਇਹ ਸ਼ਬਦ ਮਹਾਤਮ ਨਹੀਂ, ਮਹਾਤਮ। ਤਮ ਹੁੰਦਾ ਹਨੇਰਾ। ਜਗ ਔਰ ਨ ਯਾਹੇ ਮਹਾਤਮ ਮੈਂ, ਅਵਤਾਰ ਉਜਾਗਰ ਆਣ ਕਿਓ। ਤਿੰਨ ਕੇ ਦੁੱਖ ਕੋਟਕ ਦੂਰ ਗਏ, ਮਥੁਰਾ ਜਨ ਅੰਮ੍ਰਿਤ ਨਾਮ ਪਿਓ। ਪਦਿਤ ਪਦਿਤ ਹੁੰਦਾ ਰਸਤਾ, ਇਹ ਪਦਿਤ ਤੇ ਮਤ ਚੁੱਕੈ ਰੇ ਮਨ, ਭੇਦ ਵਿਭੇਦ ਨਾ ਜਾਣ ਵੀਓ। ਪ੍ਰਤਾਸ਼ਰੇ ਦੇ ਗੁਰੂ ਅਰਜਨ ਕੇ ਹਰ ਪੂਰਨ ਬ੍ਰਹਮ ਨਿਵਾਸ ਲਿਓ। ਮਥੁਰਾ ਪਨ ਭਾਗ ਭਲੇ ਉਨਕੇ, ਮਨ ਇੱਛਤ ਹੀ ਫਲ ਪਾਵਤ ਹੈ। ਰੱਬ ਕੇ ਸੁਤ ਕੀ ਤਿੰਨ ਤ੍ਰਾਸ ਕਹਾਂ, ਜੋ ਚਰਨ ਗੁਰੂ ਚਿਤ ਲਾਭਤ ਹੈ। ਗੁਰੂ ਰਾਮਦਾਸ ਕਰ ਕੀ ਉਹ ਪ੍ਰਕਾਸ਼ਾ, ਸਗਲ ਮਨੋਰਥ ਪੂਰੀ ਆਸਾ। ਤੈਂ ਤੈਂ ਦਾ ਅਰਥ ਹੈ ਤੁਸੀਂ, ਤੈਂ ਜਨਮਤ ਜਨਮ ਦਿਆਈ, ਤੈਂ ਜਨਮਤ ਗੁਰਮਤ ਬ੍ਰਹਮ ਪਛਾਣਿਓ। ਜਨਮ ਤੋਂ ਲੈ ਕੇ ਤੁਹਾਨੂੰ ਗੁਰਮਤ ਦੀ ਸੋਝੀ ਮਿਲ ਗਈ, ਪਛਾਣ ਲਿਆ ਤੁਸੀਂ। ਰੱਬ ਨੇ ਦਿੱਤੀ ਹੈ ਪਛਾਣ, ਗੁਰਮਤ ਨੂੰ ਪਛਾਣ ਲਿਆ। ਸਾਰੀ ਜ਼ਿੰਦਗੀ ਲੰਘ ਜਾਂਦੀ ਹੈ, ਮੌਤ ਦੇ ਮੂੰਹ 'ਚ ਪੈਣ ਵਾਲੇ ਹੁੰਦੇ ਹਾਂ ਅਤੇ ਪਤਾ ਨਹੀਂ ਲੱਗਦਾ ਕਿ ਗੁਰਮਤ ਕੀ ਹੈ ਅਤੇ ਮਨਮਤ ਕੀ ਹੈ। ਸਿੱਖ ਵੀ ਅਖਵਾਈ ਜਾਂਦੇ ਹਾਂ, ਕੜਾ ਵੀ ਪਾ ਲਿਆ, ਹੱਥਾਂ ਨੂੰ ਧਾਗੇ ਵੀ ਬੰਨ ਲਏ, ਗੁਰਦੁਆਰੇ ਵੀ ਮੱਥਾ ਟੇਕ ਲਿਆ, ਵੀਰਵਾਰ ਕਬਰ 'ਤੇ ਵੀ ਹੋ ਆਏ। ਫਿਰ ਕਹਿੰਦੇ ਹਾਂ ਜੀ ਗੁਰੂ ਦੀ ਮੱਤ ਅਨੁਸਾਰ ਕਾਰਜ ਹੋਇਆ। ਮੈਂ ਹੈਰਾਨ ਹਾਂ, ਜਿੱਥੇ ਸ਼ਰਾਬਾਂ ਚੱਲਦੀਆਂ ਨੇ, ਨਾਚ ਗਾਣੇ ਚੱਲਦੇ ਨੇ, ਉਹ ਵੀ ਕਹਿੰਦੇ ਨੇ ਜੀ ਗੁਰਮਤ ਅਨੁਸਾਰ ਆਨੰਦ ਕਾਰਜ ਹੋਇਆ। ਗੁਰਮਤ ਹੈ ਕਿ ਗੁਰਮਤ ਸਮਝੀ ਗੁਰੂ ਅਰਜਨ ਦੇਵ ਜੀ ਨੇ। ਤੈਂ ਜਨਮਤ ਗੁਰਮਤ ਬ੍ਰਹਮ ਪਛਾਣਿਓ। ਕੱਲ ਜੋੜ ਕਰ, ਕੱਲ ਸਹਾਰ ਕਵੀ ਨੇ ਹੱਥ ਜੋੜ ਕੇ, ਕੱਲ ਜੋੜ ਕਰ ਸੋ ਜਸ ਬਖਾਣਿਓ। ਭਗਤ ਜੋ ਕੋ ਜੈਤਵਾਰ, ਭਗਤੀ ਵਿੱਚ ਆ ਕੇ ਅਨੇਕਾਂ ਹਾਰਦੇ ਵੇਖੇ, ਭਗਤੀ ਅੱਧ 'ਚ ਹੀ ਰਹਿ ਗਏ। ਜੋਗ ਜੁੜੇ ਨਹੀਂ, ਜੁੜਦੇ ਜੁੜਦੇ ਰਹਿ ਗਏ। ਚਾਲੇ ਥੇ ਹਰ ਮਿਲਨ ਕੋ ਬੀਚੇ ਅਟਕਿਓ ਚੀਤ। ਕਬੀਰ ਸਿੱਖ ਸਾਖਾ ਬਹੁਤੇ ਕੀਏ, ਕਿਸੋ ਕੀਓ ਨਾ ਮੇਤ। ਚਾਲੇ ਥੇ ਹਰ ਮਿਲਨ ਕੇ ਬੀਚੇ ਅਟਕਿਓ ਚੀਤ। ਪਰ ਤੁਸੀਂ ਜਿੱਤ ਪ੍ਰਾਪਤ ਕੀਤੀ, ਭਾਵ ਤੁਸੀਂ ਜੁੜ ਗਏ, ਤੁਸੀਂ ਭਗਤੀ ਕਰ ਲਈ। ਭਗਤ ਜੋ ਕੋ ਜੈਤਵਾਰ, ਹਰ ਜਨਕ ਉਪਾਇਓ। ਜਨਕ ਹੁੰਦਾ ਗਿਆਨ, ਤੁਹਾਨੂੰ ਰੱਬ ਨੇ ਗਿਆਨ ਰੂਪ ਬਣਾ ਕੇ ਭੇਜਿਆ। ਸ਼ਬਦ ਗੁਰੂ ਪ੍ਰਕਾਸ਼ਿਓ, ਤੁਹਾਡੇ ਅੰਦਰ ਗੁਰੂ ਦਾ ਸ਼ਬਦ ਪ੍ਰਗਟ ਹੋਇਆ। ਹੁਣ ਸੁਣ ਸਾਰੇ ਲੈਂਦੇ ਹਾਂ, ਇਹ ਸੁਣ ਕੇ ਕਹਿ ਵੀ ਦਿੰਦੇ ਹਾਂ, ਸ਼ਬਦ ਸੁਣਿਆ। ਪ੍ਰਗਟ ਕਿਸੇ ਭਾਗਾਂ ਵਾਲੇ ਦੇ ਅੰਦਰੋਂ ਹੁੰਦਾ। ਜਿਸ ਦਿਨ ਪ੍ਰਗਟ ਹੋ ਗਿਆ ਸ਼ਬਦ, ਸਿੱਖ ਅਤੇ ਗੁਰੂ ਵਿੱਚ ਕੋਈ ਫਰਕ ਨਹੀਂ ਰਹਿ ਜਾਏਗਾ। ਜਿਸ ਦਿਨ ਪ੍ਰਗਟ ਹੋਇਆ, ਇੰਝ ਸਮਝਣਾ, ਸੌਖਾ ਜਿਹਾ ਪ੍ਰਮਾਣ ਉਹ ਸਿੱਖ ਪ੍ਰਚਾਰਕਾਂ ਬਹੁਤ ਵਾਰੀ ਦਿੱਤਾ, ਮੈਂ ਦੁਹਰਾ ਦਿਆਂ। ਪੁਰਾਣਾ ਸਮਾਂ ਸੀ, ਅੱਜ ਤੋਂ 50 ਸਾਲ ਪਿੱਛੇ ਜਾਈਏ, ਨਲਕੇ ਲਾਉਣ ਵਾਲੇ ਆਉਂਦੇ ਸਨ ਅਤੇ ਜਦੋਂ ਲੱਗ ਜਾਣਾ ਉਹਨੇ ਕਹਿਣਾ ਬਾਲਟੀ ਪਾਣੀ ਲਿਆਓ। ਪਾਣੀ ਲਈ ਤਾਂ ਤੈਨੂੰ ਸੱਦੇ ਆ, ਅਤੇ ਪਾਣੀ ਕਿੱਥੋਂ ਲਿਆਈਏ? ਉਹ ਕਹਿੰਦਾ ਪਾਵਾਂਗੇ ਤਾਂ ਥੱਲਿਓਂ ਆਏਗਾ। ਉਹ ਪਾ ਦੇਣਾ, ਜਰਾ ਗੇੜਨਾ, ਬਸ ਫਿਰ ਸ਼ੁਰੂ ਹੋ ਜਾਣਾ। ਅਸਲ ਵਿੱਚ ਗੁਰੂ ਦੇ ਸ਼ਬਦ ਦਾ ਕੀਰਤਨ ਤਾਂ ਸੁਣਨੇ ਆ ਕਿ ਅੰਦਰ ਕੀਰਤਨ ਹੋਣਾ ਸ਼ੁਰੂ ਹੋ ਜਾਏ, ਅਨਾਹਦ ਨਾਦ ਅੰਦਰੋਂ ਵੱਜਣਾ ਸ਼ੁਰੂ ਹੋ ਜਾਏ। ਕੱਲ੍ਹ ਜਿਸ ਦਾ ਜ਼ਿਕਰ ਕਰ ਰਹੇ, ਸਿੱਖ ਦਾ ਸ਼ਬਦ ਅਨਾਹਦ ਨਾਦ ਕੀ ਆ? ਅਨਾਹਤ ਹੈ ਪਰਮਾਤਮਾ। ਮੈਂ ਬੇਨਤੀ ਕਰਾਂ, ਜਿਹੜਾ ਮੇਰੀ ਸਮਾਧੀ ਨਾਲ ਪੈਦਾ ਹੋਵੇ, ਮੈਂ ਕੁਛ ਕਰਾਂ, ਮੈਂ ਉਹਨੂੰ ਅਨਾਹਤ ਨਾਦ ਨਹੀਂ ਕਹਿੰਦਾ। ਜੇ ਆਪਣੇ ਆਪ ਤੋਂ ਹੈ, ਉਹ ਤੇ ਸੈਭੰਗ ਪਰਮਾਤਮਾ। ਉਹ ਅੰਦਰੋਂ ਪ੍ਰਗਟ ਹੋਵੇ, ਬਾਹਰੋਂ ਕੀਰਤਨ ਕੀਤਾ, ਅੰਦਰੋਂ ਕੀਰਤਨ ਹੋਣ ਲੱਗ ਪਿਆ। ਜਿਵੇਂ ਪਾਣੀ ਪਾਇਆ, ਥੱਲਿਓਂ ਪਾਣੀ ਆਉਣਾ ਸ਼ੁਰੂ ਹੋ ਗਿਆ, ਸੰਕਲਪ ਸੰਪਰਕ ਜੁੜ ਗਿਆ। ਇਹ ਜਿਵੇਂ ਕਿਹਾ ਹੈ ਲਗਾਤਾਰ ਪ੍ਰਭਾਵ ਕਿ ਗਾਵੇ ਸ਼ਬਦ ਅਨਾਹਦ ਨਾਦ। ਪ੍ਰਹਲਾਦ ਦੇ ਬਾਰੇ ਐਸਾ ਲਿਖਿਆ, ਜਦੋਂ ਉਸ ਨੇ ਕਿਰਪਾ ਕੀਤੀ ਸ਼ਬਦ ਗੁਰੂ ਪ੍ਰਕਾਸ਼ਿਓ, ਹਰ ਰਸਨ ਵਸਾਇਓ। ਗੁਰੂ ਨਾਨਕ ਅੰਗਦ ਅਮਰ ਲਾਗ ਉੱਤਮ ਪਦ ਪਾਇਓ। ਗੁਰੂ ਅਰਜਨ, ਇੱਥੇ ਵਿਸ਼ਰਾਮ ਦੇਣਾ,
ਗੁਰੂ ਅਰਜਨ ਘਰ ਗੁਰੂ ਰਾਮਦਾਸ ਭਗਤ ਉੱਤਰ ਆਇਓ। ਗੁਰੂ ਅਰਜਨ ਦੇਵ ਗੁਰੂ ਰਾਮਦਾਸ ਦੇ ਘਰ ਭਗਤੀ ਦਾ ਅਵਤਾਰ ਬਣ ਕੇ ਆਏ। ਭਗਤ ਕਿਹਾ, ਸਾਹਿਬ ਗੁਰੂ ਨਾਨਕ ਦੇਵ ਜੀ ਨੂੰ ਭਗਤ ਕਿਹਾ ਗੁਰੂ ਅਰਜਨ ਦੇਵ ਜੀ ਨੇ। ਭਗਤ ਸ਼ਬਦ ਕੋਈ ਛੋਟਾ ਨਹੀਂ। ਜਿਹੜੇ ਸੱਜਣ ਇਹ ਬੜੀ ਜ਼ਿੱਦ ਕਰਦੇ ਨੇ ਨਾ, ਯਾਰ ਭਗਤ ਨਾਲ ਸਤਿਗੁਰੂ ਕਿਉਂ ਨਹੀਂ ਜੋੜਦੇ, ਅਸਲ ਵਿੱਚ ਅਸੀਂ ਕਰੀਏ ਕਿ ਹੁਣ ਗੁਰੂ ਜਿਹੜੇ ਲਿਖ ਗਏ ਨੇ ਉਸਨੂੰ ਕਿਵੇਂ ਉਲਟ ਦੇਈਏ। ਜੇ ਗੁਰੂ ਹੀ ਭਗਤ ਲਿਖ ਗਏ ਨੇ ਤੇ ਭਗਤ ਸ਼ਬਦ ਛੋਟਾ ਨਹੀਂ। ਧਿਆਨ ਨਾਲ ਪੜੋ, ਜਨ ਨਾਨਕ ਭਗਤ ਦਰ ਤੁਲ ਬ੍ਰਹਮ ਸਮ ਸਰ ਏਕ ਜਿਹ ਕਿਆ ਬਖਾਨਾ ਹਾਂ ਕਹਿ ਬਲ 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 ਸਦ ਬਲਹਾਰ ਸ਼ਬਦ ਗੁਰੂ ਪ੍ਰਕਾਸ਼ਿਓ ਹਰ ਰਸਨ ਵਸਾਏ। ਸਿੱਖ ਇਤਿਹਾਸਕਾਰ ਲਿਖਦੇ ਨੇ ਕਿ ਇੱਕ ਦਿਨ ਆ ਕੇ ਮੰਜੀ ਨੂੰ ਐਸਾ ਹਿਲਾਇਆ ਕਿ ਗੁਰੂ ਸਾਹਿਬ ਕਹਿਣ ਲੱਗੇ ਬੜਾ ਭਾਰੀ ਹੈ। ਮੰਜੀ ਹਿਲਾ ਕੇ ਰੱਖ ਦਿੱਤੀ, ਭਾਰੀ ਪੁਰਖ ਹੈ। ਇੱਕ ਦਿਨ ਪ੍ਰਸ਼ਾਦਾ ਛਕਦੇ ਥਾਲ ਨੂੰ ਹੱਥ ਪਾ ਪਾਇਆ ਤੇ ਮਾਤਾ ਜੀ ਦੌੜ ਕੇ ਆਏ, ਬੇਅਦਬੀ ਨਾ ਹੋ ਜਾਏ, ਹੱਸ ਕੇ ਕਹਿਣ ਲੱਗੇ ਆ ਥਾਲ ਦਿਆ ਮਾਲਕਾ, ਤੂੰ ਤੇ ਐਸਾ ਥਾਲ ਬਣਾਏਗਾ ਜਿਸ ਵਿੱਚੋਂ ਜਗਤ ਛਕੇਗਾ। ਵਾਕਿਆ ਉਹ ਥਾਲ ਇਹ ਸੀ, ਥਾਲ ਵਿੱਚ ਤਿੰਨ ਵਸਤੂ ਪਈਓ, ਸਤ ਸੰਤੋਖ ਵਿਚਾਰੋ, ਅੰਮ੍ਰਿਤ ਨਾਮ ਠਾਕਰ ਕਾ ਪਇਓ, ਜਿਸ ਕਾ ਸਭਸੇ ਆਧਾਰੋ। ਇਹ ਥਾਲ ਪਰੋਸ ਕੇ ਤੁਹਾਡੇ ਅੱਗੇ ਰੱਖ ਦਿੱਤਾ। 11 ਸਾਲ ਗੋਇੰਦਵਾਲ ਵਿੱਚ ਗੁਜ਼ਾਰੇ, 18 ਸਾਲ 4 ਮਹੀਨੇ ਦੀ ਉਮਰ ਸੀ ਜਿਸ ਵੇਲੇ ਗੁਰਿਆਈ ਗੱਦੀ ਸੌਂਪੀ ਗਈ। ਭੱਟਾ ਨੇ ਬੜਾ ਸੁੰਦਰ ਲਿਖਿਆ ਹੈ ਕਿ ਦੇਵਪੁਰੀ ਮੈਂ ਗਇਓ ਆਪ ਪਰਮੇਸ਼ਰ ਭਾਇਓ, ਗੁਰੂ ਰਾਮਦਾਸ ਬਾਰੇ ਹਰ ਸਿੰਘਾਸਨ ਦਿਓ ਸ੍ਰੀ ਗੁਰੂ ਤੈਂ ਬਿਠਾਇਓ, ਰਹਿਸ ਕੀਓ ਸੁਰਦੇਵ ਤੋਹੇ ਜਸ ਜੈ ਜੈ ਜੰਪੈ, ਅਸੁਰ ਗਏ ਤੇ ਭਾਗ ਪਾਪ ਤਿਨ ਭੀਤਰ ਕੰਪੈ, ਕਾਟੇ ਸੁਪਾਪ ਤਿਨ ਨਰੋਂ ਕੇ, ਗੁਰੂ ਰਾਮਦਾਸ ਜਿਨ ਪਾਇਓ, ਛਤਰ ਸਿੰਘਾਸਨ ਪ੍ਰਥਮੀ ਗੁਰੂ ਅਰਜਨ ਕੋ ਦੇ ਆਇਓ। ਛਤਰ ਸਿੰਘਾਸਨ ਸਤਿਗੁਰੂ ਅਰਜਨ ਦੇਵ ਜੀ ਨੂੰ ਦੇ ਦਿੱਤਾ। ਮਹਾਨ ਕਾਰਜ ਉਹਨਾਂ ਨੇ ਕੀਤੇ ਨੇ। ਇਹ ਕਾਰਜ ਛੋਟਾ ਨਹੀਂ ਸੀ ਕਿ ਸਾਹਿਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਅਸਥਾਨ ਬਣਾਇਆ। ਤੁਸੀਂ ਵੀ ਘਰ ਕਿਸੇ ਪ੍ਰਕਾਸ਼ ਕਰਨਾ ਹੋਵੇ ਕਹਿੰਦੇ ਅਸਥਾਨ, ਮੈਂ ਇੱਕ ਹੱਥ ਜੋੜ ਕੇ ਅਰਜ਼ ਕਰਾਂਗਾ, ਸੇਵਾ ਠੀਕ ਨਾ ਹੁੰਦੀ ਹੋਵੇ, ਥਾਂ ਠੀਕ ਨਾ ਹੋਵੇ ਜਾਂ ਬਹੁਤ ਛੋਟਾ ਹੋਵੇ, ਘਰ ਪ੍ਰਕਾਸ਼ ਨਾ ਕਰੋ। ਸੈਂਚੀਆਂ ਇਸੇ ਵਾਸਤੇ ਬਣਾਈਆਂ ਸਨ ਕਿ ਪਾਠ ਸਹਿਜ ਪਾਠ ਚੱਲਦਾ ਰਹੇ। ਜੇ ਛੋਟਾ ਥਾਂ ਹੈ ਅਦਬ ਠੀਕ ਰਹਿ ਨਹੀਂ ਸਕਦਾ, ਸੁਘਾਸਨ ਲਈ ਵੱਖਰਾ ਨਹੀਂ ਬਣ ਸਕਦਾ, ਗੁਰਦੁਆਰਾ ਕੋਲ ਹੋਵੇ ਉੱਥੇ ਜਾਓ, ਉੱਥੇ ਜਾ ਕੇ ਸੇਵਾ ਕਰੋ। ਬਹੁਤ ਵਾਰੀ ਐਸਾ ਵੇਖਿਆ ਕਿ ਸਿਰਫ ਪ੍ਰਕਾਸ਼ ਹੀ ਕਰਨਾ, ਸੁਖਾਸਨ ਹੋਰ ਕੁਛ ਨਹੀਂ ਉੱਥੇ ਹੋਣਾ, ਪ੍ਰਕਾਸ਼ ਕਰ ਦਿੱਤਾ, ਸੁਖਾਸਨ ਕਰ ਦਿੱਤਾ, ਜਾਂ ਇੱਕ ਗੱਲ ਹੋਰ ਗ੍ਰੰਥੀ ਕੋ ਰੱਖ ਲਿਆ। ਬਹੁਤ ਘਰਾਂ 'ਚ ਮੈਂ ਵੇਖਿਆ ਐਸਾ, ਗ੍ਰੰਥੀਆਂ ਦੱਸੇ ਆ, ਆਪ ਪ੍ਰਕਾਸ਼ ਵੀ ਨਹੀਂ ਕਰਨਾ, ਗ੍ਰੰਥੀਆਂ ਜਾਣਾ, ਪ੍ਰਕਾਸ਼ ਕਰ ਆਉਣਾ, ਸ਼ਾਮ ਨੂੰ ਸੁਖਾਸਨ ਕਰ ਆਉਣਾ, ਸਿਰਫ ਇਸ ਲਈ ਕਿ ਜਿਵੇਂ ਬਾਕੀ ਵਸਤੂਆਂ ਚੰਗੀਆਂ ਪਈਆਂ ਸਾਡੇ ਘਰ ਵਿੱਚ ਪ੍ਰਕਾਸ਼ ਵੀ ਹੈ। ਨਹੀਂ, ਗੁਰੂ ਕੇ ਸਿੱਖ ਬਣਨਾ ਤੇ ਗੁਰੂ ਦੇ ਘਰ 'ਚ ਰਹਿਣਾ, ਗੁਰੂ ਨੂੰ ਆਪਣੇ ਕਬਜ਼ੇ 'ਚ ਨਹੀਂ। ਗੁਰ ਕੈ ਗ੍ਰਹਿ ਸੇਵਕ ਜੋ ਰਹਿ, ਗੁਰ ਕੀ ਆਗਿਆ ਮਨ ਮੈਂ ਸਹਿ, ਆਪ ਸਕੋ ਕਰ ਕਸ਼ਨਾ ਜਨਾਵੈ, ਹਰ ਹਰ ਨਾਮ ਹਿਰਦੈ ਸਾ ਧਿਆਵੈ, ਮਨ ਵੇਚੈ ਸਤਿਗੁਰ ਕੈ ਪਾਸ, ਤੇ ਸੇਵਕ ਕੈ ਕਾਰਜ ਰਾਸ, ਸੇਵਾ ਕਰਤ ਹੋਏ ਨਿਕਾਮੀ ਤਿਸ ਕੋ ਹੋਤ ਪ੍ਰਾਪਤ ਸਵਾਮ। ਉਹਨਾਂ ਪਹਿਲੇ ਪ੍ਰਕਾਸ਼ ਅਸਥਾਨ ਬਣਾਇਆ ਉਹ ਕਿਹੜਾ, ਸੱਚਖੰਡ ਹਰਿਮੰਦਰ ਸਾਹਿਬ, ਇਹ ਪ੍ਰਕਾਸ਼ ਅਸਥਾਨ। ਉਹਨਾਂ ਨੂੰ ਪਤਾ ਸੀ ਇੱਥੇ ਕੀ ਕਰਨਾ। 17 ਫੁੱਟ ਗਹਿਰਾ ਹੈ ਸਰੋਵਰ, ਇੱਕ ਬਾਹੀ 490 ਫੁੱਟ, ਇੱਕ 500, ਬਿਲਕੁਲ ਸਕੇਅਰ ਵਿੱਚ ਨਹੀਂ, ਇੱਕ ਬਾਹੀ 10 ਫੁੱਟ ਦਾ ਫਰਕ ਹੈ, 17 ਫੁੱਟ ਗਹਿਰਾ ਵਿਚਾਰ ਵਿਚਕਾਰ ਸੱਚਖੰਡ ਹਰਿਮੰਦਰ ਸਾਹਿਬ ਪ੍ਰਕਾਸ਼ ਅਸਥਾਨ ਬਣਾਇਆ। ਫਿਰ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਸੰਪਾਦਨਾ ਸ਼ੁਰੂ ਹੋਈ। ਭਾਈ ਗੁਰਦਾਸ ਜੀ ਦੇ ਹੱਥ 'ਚ ਕਲਮ ਫੜਾਈ, ਪਹਿਲੇ ਮੂਲ ਮੰਤਰ ਲਿਖਿਆ ਸਤਿਗੁਰੂ ਨੇ ਆਪ, ਫਿਰ ਕਿਹਾ ਭਾਈ ਜੀ ਪਹਿਲੇ ਇੱਕ ਬਚਨ ਧਿਆਨ ਨਾਲ ਸੁਣ ਲਓ, ਤਨ ਸੋ ਕਾਗਦ, ਕਲਮ ਤਨ, ਤਨ ਭਾਂਡਾ, ਤਨ ਮਸ,
ਤਨ ਲਿਖਾਰੇ ਨਾਨਕਾ ਜਿਨ ਨਾਮ ਲਿਖਾਇਆ ਸੱਚ ਲਿਖ ਇਸ ਭਾਵਨਾ ਨਾਲ ਲਿਖ ਲਿਖ ਨਾ ਸਲਾਹ ਲਿਖ ਲਿਖ ਅੰਤ ਨਾ ਪਾਰਾ ਵਾਹ ਇਹ ਮਾਲਕ ਨੇ ਸਭ ਕੁਝ ਕਰਾਉਣਾ ਹੈ ਤੁਹਾਨੂੰ ਬਹਾਨਾ ਬਣਾਇਆ ਤੇ ਸੋਹਣੇ ਬਹਾਨੇ ਬਣੋ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸੰਪੂਰਨਤਾ ਹੋਈ ਲਿਖਿਆ ਕਿ ਸੂਚੀ ਪੱਤਰ ਪੋਥੀ ਕਾ ਤਤਕਰਾ ਰਾਗਾਂ ਕਾ ਫਿਰ ਲਿਖਿਆ ਸੰਮਤ ਸੰਮਤ 1661 ਮੇਤੇ ਪਾਦੋਂ ਵਧੀ ਏਕਮ ਪੋਥੀ ਲਿਖ ਪਹੁੰਚੇ 15 ਦਿਨ ਦਾ ਫਰਕ ਆ ਇਹ ਹੈ ਕਿ 15 ਦਿਨਾਂ ਦੇ ਵਿੱਚ ਤਤਕਰਾ ਜਿਲਦ ਸਭ ਕੁਛ ਤਿਆਰ ਹੋਇਆ ਗ੍ਰੰਥ ਤਿਆਰ ਹੋ ਗਿਆ ਗ੍ਰੰਥੀ ਕਿਹੜਾ ਹੋਵੇ ਹੁਣ ਗ੍ਰੰਥੀ ਦਾ ਇੱਕ ਤੇ ਅਰਥ ਤੇ ਸਿੱਧਾ ਹੀ ਜੀ ਕਹਿੰਦੇ ਆ ਜੇ ਭਾਈ ਜੀ ਗ੍ਰੰਥੀ ਨੇ ਗੁਰਦੁਆਰੇ ਦੇ ਭਾਈ ਸਾਹਿਬ ਜਿਹੜੇ ਪਾਠ ਕਰ ਲੈਂਦੇ ਨੇ ਸੰਸਕ੍ਰਿਤ ਵਿੱਚ ਇੱਕ ਅਰਥ ਹੋਰ ਜੇ ਗ੍ਰੰਥੀ ਦਾ ਅਰਥ ਹੈ ਗੰਢ ਗ੍ਰੰਥੀ ਦਾ ਅਰਥ ਹੈ ਗੰਢ ਜਿਹੜਾ ਆ ਜਾਵੇ ਉਹਨੂੰ ਸ਼੍ਰੀ ਗੁਰੂ ਗ੍ਰੰਥ ਸਾਹਿਬ ਨਾਲ ਇੰਨਾ ਗੰਢ ਦੇਵੇ ਕਿ ਉਹ ਸਦਾ ਵਾਸਤੇ ਜੁੜਿਆ ਰਹੇ ਉਹ ਗ੍ਰੰਥੀ ਉਹ ਕਿਸੇ ਕਬਰ ਤੇ ਨਾ ਜਾਏ ਉਹ ਰੁੱਖਾਂ ਨੂੰ ਨਾ ਪੂਜਦਾ ਫਿਰੇ ਉਹ ਦਰ ਦਰ ਨਾ ਭਟਕਦਾ ਫਿਰੇ ਆ ਜਿਹਨਾਂ ਨੂੰ ਸਿਆਣੇ ਸਿਆਣੇ ਨਹੀਂ ਇਹ ਤੇ ਠੱਗ ਨੇ ਇਹਨਾਂ ਠੱਗਾਂ ਕੋਲ ਨਾ ਜਾ ਕੇ ਜਿਹੜਾ ਫਸੇ ਉਹ ਗ੍ਰੰਥੀ ਐਸਾ ਜੋੜ ਦੇਵੇ ਫਿਰ ਵਿਅਕਤੀ ਉਹ ਜਿਹੜਾ ਜੁੜਿਆ ਹੋਵੇ ਜਿਸ ਦੇ ਦਰਸ਼ਨ ਸੁਭਾਵਕ ਹੀ ਗੁਰੂ ਦੇ ਨਾਲ ਜੋੜਨ ਸਿੱਖੀ ਦਾ ਪ੍ਰਭਾਵ ਪਵੇ 12 ਸਾਲ ਦੇ ਸਨਾਏ 125 ਸਾਲ ਦੀ ਉਮਰ ਸਾਰੀ ਹੋਈ 98 ਸਾਲ ਦੀ ਉਮਰ ਸੀ ਜਦੋਂ ਉਹਨਾਂ ਨੂੰ ਇਹ ਸੇਵਾ ਸੌਂਪੀ ਗਈ ਸਤਿਗੁਰੂ ਨੇ ਕੌਤੁਕ ਕੈਸਾ ਰਚਾਇਆ ਅੰਮ੍ਰਿਤ ਵੇਲੇ ਉੱਠੇ 9 ਸਾਲ ਦੀ ਉਮਰ ਸੀ ਸਾਹਿਬ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਇਹ ਵੀ ਨਾਲ ਖੜੇ ਨੇ ਸੰਗਤ ਖੜੀ ਹੋਈ ਹੈ ਰਾਮਸਰ ਸਾਹਿਬ ਅਰਦਾਸ ਪਹਿਲੀ ਸ਼੍ਰੀ ਗੁਰੂ ਗ੍ਰੰਥ ਸਾਹਿਬ ਅੱਗੇ ਹੋਈ ਕੀਤੀ ਬਾਬਾ ਬੁੱਢਾ ਸਾਹਿਬ ਨੇ ਉਹ ਸਾਡੇ ਪਹਿਲੇ ਅਰਦਾਸੀ ਹੈ ਉਹਨਾਂ ਦੇ ਸੀਸ ਤੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਆਇਆ ਗੁਰੂ ਅਰਜਨ ਦੇਵ ਜੀ ਨੇ ਆਪ ਚੌਰ ਫੜਿਆ ਹਰ ਮੰਦਰ ਮੈਂ ਜਾਏ ਪਹੁੰਚੇ ਰਾਗੀ ਕਰਤ ਰਾਗ ਸੁਰ ਉੱਚੇ ਮੰਜੀ ਸਹਿਤ ਗ੍ਰੰਥ ਤਬ ਥਾ ਬੈਠੇ ਨਿਕਟ ਗੁਰੂ ਤਬ ਆਪ ਵਾਰ ਭੋਕ ਸੁਣ ਮਨ ਲਾਏ ਸ਼੍ਰੀ ਅਰਜਨ ਤਬ ਗ੍ਰਹਿ ਲਾਏ ਬੁੱਢਾ ਸਾਹਿਬ ਕਿੰਨਾ ਆਦਰ ਕੀਤਾ ਗ੍ਰੰਥੀ ਦਾ ਜਿੰਨਾ ਕਰ ਲਈਏ ਥੋੜਾ ਬੁੱਢਾ ਸਾਹਿਬ ਖੋਲੋ ਗ੍ਰੰਥ ਲਿਹੋ ਆਵਾਜ਼ ਸੁਣੇ ਸਭ ਪੰਥ ਦੁਨੀਆ ਦੇ ਸਾਰੇ ਪੰਥ ਸੁਣ ਇਹ ਸਭ ਦਾ ਸਾਂਝਾ ਜਿਵੇਂ ਸੂਰਜ ਸਭ ਦੀ ਰੋਸ਼ਨੀ ਦਿੰਦਾ ਇਹ ਸਭ ਲਈ ਰੋਸ਼ਨੀ ਹੈ ਅਦਬ ਸਹਿਤ ਤਬ ਗ੍ਰੰਥ ਸੋ ਖੋਲਾ ਜਿਸ ਨੇ ਰੱਬ ਦੇ ਘਰ ਨੂੰ ਜਾਣਾ ਨਾ ਪਹਿਲੀ ਗੱਲ ਜੇ ਉਹ ਅਦਬ ਵਾਲਾ ਹੋਵੇ ਬੇਅਦਬੀ ਨਾ ਭੁੱਲ ਕੇ ਹੋ ਜਾਏ ਇਸ ਦੇ ਕੋਲ ਬੋਲਣਾ ਤਾਂ ਅਦਬ ਨਾਲ ਦਾਸ ਦੀ ਨਿਯੁਕਤੀ ਹੋਈ ਗ੍ਰੰਥੀ ਨਿਯੁਕਤੀ ਦਰਬਾਰ ਸਾਹਿਬ ਸਿੰਘ ਸਾਹਿਬ ਗਿਆਨੀ ਚੇਤ ਸਿੰਘ ਬਜ਼ੁਰਗ ਸਨ 30 ਸਾਲ ਉਹਨਾਂ ਸੇਵਾ ਕੀਤੀ ਤੇ ਮੈਨੂੰ ਇੱਕ ਗੱਲ ਕਹਿਣ ਲੱਗੇ ਇੱਥੇ ਅਦਬ ਦਾ ਧਿਆਨ ਰੱਖਣਾ ਉੱਚੀ ਨਹੀਂ ਬੋਲਣਾ ਅੰਦਰ ਜੇ ਗੱਲ ਵੀ ਕਰਨੀ ਇਸ਼ਾਰੇ ਨਾਲ ਉੱਚੀ ਨਹੀਂ ਬੋਲਣਾ ਅਦਬ ਨਾਲ ਪ੍ਰਕਾਸ਼ ਕਰਨਾ ਅਦਬ ਨਾਲ ਗ੍ਰੰਥੀ ਦੀ ਸੇਵਾ ਪ੍ਰਕਾਸ਼ ਕਰੇ ਹੁਕਮ ਲਵੇ ਇਹ ਸਿਖਾਇਆ ਬਾਬਾ ਬੁੱਢਾ ਸਾਹਿਬ ਨੇ ਬੁੱਢਾ ਸਾਹਿਬ ਖੋਲੋ ਗ੍ਰੰਥ ਕੀ ਕੀਤਾ ਅਦਬ ਸਹਿਤ ਸਿਰ ਝੁਕਾ ਕੇ ਕਿ ਹੇ ਪਾਤਸ਼ਾਹ ਜੁਗੋ ਜੁਗ ਟਲ ਸਤਿਗੁਰੂ ਜਗਤ ਨੂੰ ਤਾਰਨ ਵਾਸਤੇ ਕਿਰਪਾ ਕਰੋ ਹੁਕਮ ਬਖਸ਼ਿਸ਼ ਕਰੋ ਬੁੱਢਾ ਸਾਹਿਬ ਖੋਲੋ ਗ੍ਰੰਥ ਲਿਹੋ ਆਵਾਜ਼ ਸੁਣੇ ਸਭ ਪੰਥ ਅਦਬ ਸਹਿਤ ਤਬ ਗ੍ਰੰਥ ਸੋ ਖੋਲਾ ਲੇ ਆਵਾਜ਼ ਬੁੱਢਾ ਮੁਖ ਬੋਲਾ ਹੁਕਮ ਪਹਿਲਾ ਆਇਆ ਇਤਿਹਾਸਕ ਹੁਕਮ ਨੇ ਹੁਕਮ ਆਇਆ ਸੋਹੇ ਮਹਿਲਾ ਪੰਜਵਾਂ ਸੰਤਾਂ ਕੇ ਕਾਰਜ ਆਪ ਖਲੋਇਆ ਹਰ ਕੰਮ ਕਰਮ ਨੇ ਆਇਆ ਰਾਮ ਤਰਤ ਸੁਹਾਵੀ ਤਾਲ ਸੁਹਾਵਾ ਵਿੱਚ ਅੰਮ੍ਰਿਤ ਜਲ ਛਾਇਆ ਰਾਮ ਇੱਕ ਸਾਨੂੰ ਸਿੱਖਿਆ ਮਿਲ ਗਈ ਕਿ ਜਿਹੜਾ ਵੀ ਸੰਤ ਬਣੇਗਾ ਸੇਵਕ ਬਣੇਗਾ ਉਹਦੇ ਕਾਰਜ ਵਿੱਚ ਰੱਬ ਆਪ ਖਲੋਤਾ ਹੋਵੇਗਾ ਇਹਨਾਂ ਮਹਾਨ ਕੰਮ ਕਰਕੇ ਤੇ ਬੰਦਾ ਕਹਿੰਦਾ ਮੈਂ ਕੀਤਾ ਦੁਨੀਆ ਕਹੇ ਮੈਂ ਕੀਤਾ ਪਰ ਉਹਨਾਂ ਨੇ ਕਿਹਾ ਨਹੀਂ ਉਸਨੇ ਕਰਵਾਇਆ ਇਸ ਵਿੱਚ ਤੇ ਆਪ ਖਲੋਤਾ ਹੋਇਆ ਸੰਤ ਮੇਰੀ ਆਪ ਖੜਾ ਉਹ ਤੇ ਮੇਰੇ ਨਾਲ ਖੜਾ ਹੋਇਆ ਮੇਰੇ ਅੰਗ ਸੰਗ ਹੈ ਮੈਂ ਕੁਛ ਨਹੀਂ ਕੀਤਾ
ਜੇਕਰ ਉਹਨਾਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਅੰਤ ਵਿੱਚ ਕਿਹਾ ਕਿ ਤੁਹਾਨੂੰ ਤਰਸ ਪਿਆ ਮੇਰੇ ਇਸ ਗਰੀਬ ਤੇ, ਤਰਸ ਕੀਤਾ ਤੇਰਾ ਕੀਤਾ ਜਾਤੋ ਨਾਹੀ ਮੈਨੂੰ ਯੋਗ ਕੀਤੋ ਹੀ, ਇਹ ਅਰਥ ਕਰਨ ਲੱਗਿਆ ਧਿਆਨ ਰੱਖ, ਕੀਤੋ ਹੀ ਇਕੱਠਾ ਨਹੀਂ ਪੜ੍ਹਨਾ, ਮੈਨੂੰ ਯੋਗ ਕੀਤੋ ਹੀ ਮੈਨੂੰ ਇਸ ਯੋਗ ਤੂੰ ਕਰ ਦਿੱਤਾ, ਮੈਂ ਨਿਰਗੁਣ ਆ ਰਿਹਾ ਕੋ ਗੁਣ ਨਾਹੀ ਆਪੇ ਤਰਸ ਪਾਇਓ ਹੀ। ਤੇ ਹਰਿਮੰਦਰ ਸਾਹਿਬ ਇਹ ਸਾਜ ਕੇ ਵੀ ਇਹ ਗੱਲ ਕਹੀ, ਉਸਨੇ ਆਪ ਕੀਤਾ ਸੰਤਾਂ ਕੇ ਕਾਰਜ ਆਪ ਖਲੋਇਆ, ਹਰ ਕੰਮ ਕਰਾਵਣ ਆਇਆ ਰਾਮ, ਤਰਤ ਸੁਹਾਵੇ ਤਾਲ ਸੁਹਾਵਾ ਵਿੱਚ ਅੰਮ੍ਰਿਤ ਜਲ ਛਾਇਆ ਰਾਮ। ਹੁਣ ਇੱਥੋਂ ਸੰਦੇਸ਼ ਦੇਣਾ ਮੁਕਤੀ ਦਾ, ਉਹਨਾਂ ਨੇ ਕਿਹਾ ਇੱਕ ਗੱਲ ਯਾਦ ਰੱਖ ਲਓ, ਜੋ ਸਾਧਨ ਮੈਂ ਇੱਥੇ ਦੇ ਰਿਹਾ ਇਹੋ ਕਰਨਾ। ਇੱਥੇ ਕਿਸੇ ਸਿੱਖ ਨੂੰ ਨਹੀਂ ਆਖਿਆ ਹਰਿਮੰਦਰ ਆ ਕੇ ਪੁੱਠਾ ਲਟਕ, ਇੱਥੇ ਕਿਸੇ ਨੂੰ ਨਹੀਂ ਆਖਿਆ ਕਿ ਸਮਾਧੀ ਲਾ ਕੇ ਅਨਹਦ ਨਾਦ ਵਜਾ, ਇੱਥੇ ਕਿਸੇ ਨੂੰ ਨਹੀਂ ਆਖਿਆ ਕੋਈ ਹੋਰ ਸਾਧਨਾ ਕਰ, ਇੱਥੇ ਕਰਕੇ, ਇੱਥੇ ਨਾਨਕ ਹੈ ਸੁਣ ਰੇ ਮਨਾ ਕਰ ਕੀਰਤਨ ਹੋਏ ਉਧਾਰ। ਜੋ ਇੱਥੇ ਕੀਤਾ ਨਾ ਰੱਬ ਦੀ ਸਿਫਤ ਲਾ, ਕੀਰਤਨ ਸੁਣੋ ਬਾਣੀ ਨਾਲ ਜੁੜੋ ਰਜ਼ਾ ਵਿੱਚ ਆ ਜਾਓ। ਮੁਕਤੀ ਕੀ ਹੈ? ਸੁਖਮਨੀ ਸਾਹਿਬ ਤੇ ਪੜ੍ਹਦੇ ਹੋ, ਇੱਕ ਪਦਾ ਮੈਂ ਆਪ ਨੂੰ ਸੁਣਾ ਦਿਆਂ, ਇੱਕੋ ਹੀ ਮੁਕਤੀ ਦਾ ਸੰਕਲਪ ਸਾਹਮਣੇ ਰੱਖ ਦਿੰਦਾ। ਪ੍ਰਭ ਕੀ ਆਗਿਆ ਆਤਮ ਹਿਤਾਵਾ, ਪ੍ਰਭੂ ਦੀ ਆਗਿਆ ਮਨ ਚ ਜਿਸ ਨੂੰ ਪਿਆਰੀ ਲੱਗਦੀ ਹੈ। ਪ੍ਰਭ ਕੀ ਆਗਿਆ ਆਤਮ ਹਿਤਾਵਾ, ਜੀਵਨ ਮੁਕਤ ਸੋ ਕਹਾਵਾ, ਉਹ ਜੀਵਨ ਮੁਕਤ ਖਵਾਉਂਦਾ, ਉਸਦੇ ਗੁਣ ਅੱਗੇ ਦੱਸੇ ਨੇ, ਤੈਸਾ ਹਰਖ ਤੈਸਾ ਉਸ ਸੋਗ, ਸਦਾ ਆਨੰਦ ਤੇ ਨਹੀਂ ਬਿਯੋਗ, ਤੈਸਾ ਸਵਰਨ ਤੈਸੀ ਉਸ ਮਾਟੀ। ਹਰਖ ਸ਼ੋਕ ਬਰਾਬਰ, ਕੁਛ ਮਿਲ ਜਾਏ ਤੇ ਫੁੱਲਦਾ ਨਹੀਂ, ਕੁਛ ਚਲਾ ਜਾਏ ਚਿੰਤਾ ਨਹੀਂ, ਉਸ ਲਈ ਸੁੰਨ ਤੇ ਮਿੱਟੀ ਇੱਕ ਜੈਸਾ। ਹੁਣ ਵੈਸੇ ਗੱਲ ਬੜੀ ਸਮਝਣ ਵਾਲੀ ਹੈ, ਉਹਨਾਂ ਸੋਨਾ ਮਿੱਟੀ ਇੱਕ ਕਹੀ ਹੈ ਤੇ ਜਿੱਥੇ ਲੋਕੀ ਮਿੱਟੀ ਵੀ ਚੋਰੀ ਕਰ ਲੈਣ ਸੋਨਾ ਕੌਣ ਛੱਡੇਗਾ, ਮਿੱਟੀ ਵੀ ਚੋਰੀ ਕਰਦੇ ਨੇ ਪੈ। ਹੁਣ ਕੀ ਹੈ, ਥਾਂ ਥਾਂ ਕਹਿੰਦੇ ਆ ਟਰਾਲੀ ਫੜੀ ਗਈ, ਮਿੱਟੀ ਲੈ ਕੇ ਰੇਤਾ ਲੈ ਕੇ ਜਾ ਰਹੇ, ਮਿੱਟੀ ਵੀ ਲੋਕੀ ਚੋਰੀ ਕਰਦੇ ਨੇ, ਸੋਨਾ ਕੌਣ ਛੱਡੇਗਾ। ਪਰ ਇੱਥੇ ਤੇ ਕਿਹਾ ਤੈਸਾ ਸਵਰਨ ਤੈਸੀ ਉਸ ਮਾਟੀ, ਤੈਸਾ ਅੰਮ੍ਰਿਤ ਤੈਸੀ ਬੇਖੱਟ, ਜ਼ਹਿਰ ਤੇ ਅੰਮ੍ਰਿਤ ਬਰਾਬਰ ਹੋਊਗਾ। ਉਹ ਕਿਵੇਂ? ਵੋਹੀ ਜ਼ਹਿਰ ਹਲਾਹਲ ਹੈ, ਵੋਹੀ ਅੰਮ੍ਰਿਤ ਹੈ ਨਾਦਾਂ, ਮਾਲੂਮ ਨਹੀਂ ਤੁਝ ਕੋ ਅੰਦਾਜ਼ ਹੈ ਪੀਣੇ ਕੇ, ਕਿਸੇ ਜੁਗਤੀ ਵਾਲੇ ਦੇ ਹੱਥ ਵਿੱਚ ਆ ਜਾਏ ਤੇ ਜ਼ਹਿਰ ਵੀ ਅੰਮ੍ਰਿਤ ਔਸ਼ਧੀ ਬਣਦੀ ਉਸਦੀ, ਪਰ ਜੇਕਰ ਅਨਾੜੀ ਦੇ ਹੱਥ ਵਿੱਚ ਆ ਜਾਏ ਤੇ ਅੰਮ੍ਰਿਤ ਵੀ ਜ਼ਹਿਰ ਹੋ ਜਾਏਗਾ। ਤੈਸਾ ਸਵਰਨ ਤੈਸੀ ਉਸ ਮਾਟੀ, ਤੈਸਾ ਅੰਮ੍ਰਿਤ ਤੈਸੀ ਬੇਖਾਟੀ, ਤੈਸਾ ਮਾਣ ਤੈਸਾ ਅਪਮਾਨ, ਤੈਸਾ ਰੰਕ ਤੈਸਾ ਰਜਾ, ਜੋ ਵਰਤਾਏ ਸਾਈ ਜੁਗਤ, ਉਸਦੀ ਜੀਵਨ ਜੁਗਤੀ ਕੀ ਹੈ? ਰੱਬ ਦਾ ਭਾਣਾ। ਜੋ ਵਰਤਾਏ ਸਾਈ ਜੁਗਤ, ਨਾਨਕਿਓ ਪੁਰਖ ਕਹੀਐ ਜੀਵਨ ਮੁਕਤ। ਜੀਵਨ ਮੁਕਤੀ ਦੇ ਦਾਤੇ ਨੇ ਸਾਨੂੰ ਸ਼੍ਰੀ ਗੁਰੂ ਗ੍ਰੰਥ ਸਾਹਿਬ ਨਾਲ ਜੋੜਿਆ। ਵਿਦਵਾਨ ਦਾ ਇੱਕ ਮਤ ਹੈ, ਇਹ ਬਚਨ ਬੜੇ ਧਿਆਨ ਨਾਲ ਸਰਵਣ ਕਰਨਾ, ਗੁਰੂ ਨਾਨਕ ਦੇਵ ਜੀ ਨੇ ਸ਼ਬਦ ਦੀ ਸੋਝੇ ਦਿੱਤੀ, ਨਹੀਂ ਤੇ ਲੋਕੀ ਕਹਿੰਦੇ ਸਨ ਵੀ ਤੂੰ ਬੈਠ ਮੈਂ ਮੰਤਰ ਆਪੇ ਪੜ੍ਹੀ ਜਾਵਾਂਗਾ, ਤੈਨੂੰ ਸਮਝਣ ਦੀ ਕੋਈ ਲੋੜ ਨਹੀਂ, ਤੂੰ ਭੇਟਾ ਕਰ ਤੇ ਜਾ। ਜਿਹੜਾ ਇਹ ਕਹੇ ਨਾ ਅੱਜ ਵੀ ਮੰਤਰ ਆਪੇ ਪੜ੍ਹ ਦਿਆਂਗਾ, ਤੂੰ ਬੈਠ ਆਰਾਮ ਨਾਲ ਭੇਟਾ ਰੱਖ, ਸਮਝ ਲੈਣਾ ਠੱਗੀ ਕਰ ਰਿਹਾ। ਉਹਨਾਂ ਨੇ ਕਿਹਾ ਨਹੀਂ, ਜੋ ਸੁਣਾਵਾਂਗਾ ਸਮਝਾਵਾਂਗਾ। ਵੀ ਪਹਿਲੇ ਉਹਨਾਂ ਸ਼ਬਦ ਦੀ ਸੋਝੀ ਦਿੱਤੇ, ਗੁਰੂ ਅਰਜਨ ਦੇਵ ਜੀ ਨੇ ਉਸ ਸ਼ਬਦ ਦਾ ਸਰੂਪ ਇਹ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਦਿੱਤਾ, ਤੇ ਗੁਰੂ ਗੋਬਿੰਦ ਸਿੰਘ ਨੇ ਪੱਕਾ ਹੀ ਲੜ ਲਾ ਦਿੱਤਾ, ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਅਰਦਾਸ ਸ਼ੁਰੂ ਹੋ ਗਏ, ਓਮ ਸੈਨ ਨਿਤ ਪ੍ਰਤ ਕਰੇ ਸ਼੍ਰੀ ਗ੍ਰੰਥ ਕੇ ਪਾਸ, ਗੁਰੂ ਗ੍ਰੰਥ ਭਗਵੰਤ ਸਮ ਜਾਣੇ ਕਰੇ ਅਰਦਾਸ। ਜਿੱਥੇ ਸੁਖ ਆਸਨ ਹੋਇਆ ਅੱਜ ਤੱਕ ਵੀ ਉਹ ਆਸਨ ਥੱਲੇ ਵਿਛਦਾ ਦੇ, ਉਸ ਯਾਦ ਵਿੱਚ 2 ਸਾਲ ਕੁਛ ਮਹੀਨੇ ਸਤਿਗੁਰੂ ਦਾ ਸਰੀਰ ਬਾਅਦ ਵਿੱਚ ਰਿਹਾ। ਇਹ ਭੂਮ ਸੈਨ ਨਿਤ ਪ੍ਰਤ ਕਰੇ ਸ਼੍ਰੀ ਗ੍ਰੰਥ ਕੇ ਪਾਸ, ਗੁਰੂ ਗ੍ਰੰਥ ਭਗਵੰਤ ਸਮ ਜਾਣੇ ਕਰੇ ਅਰਦਾਸ।
ਇਸੇ ਅਦਬ ਦਾ ਹੀ ਮੈਂ ਸਮਝਦਾ ਉਹ ਅੰਗ ਸੀ ਜਿਹੜਾ ਗੁਰੂ ਹਰਿਰਾਜ ਸਾਹਿਬ ਨੇ ਕਿਹਾ ਜਿਨ ਪੈ ਅਦਬ ਨਾ ਬਾਣੀ ਤਾਰਾ ਜਾਣੋ ਸੋ ਸਿੱਖ ਨਹੀਂ ਹਮਾਰਾ। ਗੁਰੂ ਦਾ ਆਦਰ, ਗੁਰਬਾਣੀ ਦਾ ਆਦਰ, ਸਿੱਖਾਂ ਦਾ ਆਦਰ, ਪਰਮਾਤਮਾ ਦੇ ਨਾਮ ਦਾ ਆਦਰ, ਜਿੰਨਾ ਆਦਰ ਕਰਾਂਗੇ ਰੱਬ ਦੇ ਨੇੜੇ ਹੋਵਾਂਗੇ। ਆਏ ਅਦਬ ਲੈ ਜਾਏਗਾ ਤਾਲਬਾਨੇ ਹੱਕ ਹਮੇਸ਼ਾ ਬਾ ਅਦਬ, ਬਾ ਅਦਬ ਬਾ ਛੰਦ ਦਾਇਮ, ਬੇਅਦਬ ਬਾ ਅਦਬ, ਬੇਅਦਬ ਹਰ ਗਿਜ਼ਬਾ ਹੱਕ ਰਾਹੇ ਨਾ ਯਾਫਤ, ਰਾਹੇ ਹੱਕ ਰਾਹੇ ਚ ਗੁੰਮ ਰਾਹੇ ਨਾ ਯਾਫਤ। ਬੇਅਦਬ ਨੂੰ ਤੇ ਕੋਈ ਰਾਹ ਵੀ ਨਹੀਂ ਲੱਭਦਾ, ਭਜਨ ਵਾਸਤੇ ਕੋਈ ਰਾਹ ਨਹੀਂ ਲੱਭਦਾ, ਉਹ ਐਸਾ ਫਸ ਜਾਂਦਾ। ਅਦਬ ਵਾਲਾ ਪਹੁੰਚਦਾ, ਉਹਨਾਂ ਅਦਬ ਸਿਖਾਇਆ। ਪੰਥ ਗ੍ਰੰਥ ਸੰਗਤ ਪੰਗਤ ਦੀ ਵਡਿਆਈ ਵਾਸਤੇ ਪੰਜ ਦਿਨ ਤਸੀਹੇ ਸਹਿ ਕੇ ਸ਼ਹਾਦਤ ਪ੍ਰਾਪਤ ਕੀਤੀ। ਪੱਟਾਂ ਸਾਚੀ ਕਿਹਾ ਕਿ ਧੰਨ ਗੁਰੂ ਅਰਜਨ ਦੇਵ, ਤੁਹਾਡਾ ਨਾਮ ਲੈਂਦਿਆਂ ਹੀ ਰੱਬ ਨਾਲ ਜੁੜ ਜਾਈਦਾ। ਭਾਈ ਸੰਤੋਖ ਸਿੰਘ ਜੀ ਨੇ ਬੜੇ ਸੁੰਦਰ ਅਰਥ ਕੀਤੇ ਨੇ। ਉਹ ਕਹਿੰਦੇ ਨੇ ਅਰਜਾ ਸੁਣਨ ਵਾਲਾ, ਉਹ ਅਰਜਨ ਬੜਾ ਪਾਵਨ, ਜਿਸ ਦੀ ਸੁਗੰਧੀ ਹੈ ਉਹ ਅਰਜਨ, ਅਰਜ ਨਾ ਜਾਣਿਓ ਜਾਏ ਅਰਜ ਚੁੜਾਈ। ਜਿਵੇਂ ਕੱਪੜੇ ਦਾ ਕਹਿੰਦੇ ਅਰਜ ਵਾਰ, ਅਰਜ ਨਾ ਜਾਣਿਓ ਜਾਏ ਕੇਤੋ ਹੈ ਬਥਾਰ, ਤੇਰੋ ਇਤੋ ਰੂਪ ਧਾਰਿਆ ਏ ਰਾਜੇ ਗੁਰ ਅਰਜਨ। ਉਹ ਸਤਿਗੁਰੂ ਦਾ ਅੱਜ ਪ੍ਰਕਾਸ਼ ਪੁਰਬ ਹੈ, ਜਿਸ ਨੇ ਸਾਨੂੰ ਮੁਕਤੀ ਦਾ ਮਾਰਗ ਦੱਸਿਆ। ਕਿਹਾ ਦ੍ਰਿਸ਼ਟਮਾਨ ਹੈ ਸਗਲ ਬਨਾਸੀ, ਇੱਕ ਸਾਧ ਬਚਨ ਅਗਾਧਾ, ਕੋਈ ਡੂੰਘਾਈ ਨਹੀਂ ਮਾਪੀ ਜਾ ਸਕਦੀ। ਅਗਾਧ ਕਹਿੰਦੇ ਨੇ ਪਤਾ ਨਾ ਲੱਗੇ ਕਿੰਨਾ ਗਹਿਰਾ ਹੈ। ਆਪੇ ਆਪ ਆਪ ਹੀ ਆਪੇ ਸਭ ਆਪਣ ਖੇਲ ਦਿਖਾਦਾ, ਆਪ ਹੀ ਨੇ ਆਪ ਸਾਜਿਓ, ਆਪ ਹੀ ਨੇ ਰਚਿਓ ਨਾ, ਉਹ ਆਪ ਹੀ ਸਭ ਕੁਛ ਆਪ ਹੀ ਆਪ ਹੈ, ਆਪਣਾ ਖੇਲ ਆਪ ਹੀ ਉਸਨੇ ਦਿਖਲਾਇਆ ਹੈ। ਪਾਇਓ ਨਾ ਜਾਈ ਕਹੀਂ ਭਾਂਤਰੇ, ਕਿਸੇ ਤਰੀਕੇ ਨਾਲ ਆਪਣੀ ਯੁਗਤੀ ਨਾਲ, ਜੋਰ ਨਾ ਯੁਗਤੀ ਛੁੱਟੇ ਸੰਸਾਰ ਸਾਡੀ ਯੁਗਤੀ ਨਾਲ, ਗੁਰੂ ਦੀ ਯੁਗਤੀ ਦੀ ਗੱਲ ਨਹੀਂ, ਰੱਬ ਦੀ ਯੁਗਤੀ ਦੀ ਨਹੀਂ, ਆਪਣੀਆਂ ਯੁਗਤੀਆਂ। ਜੋਰ ਨਾ ਯੁਗਤੀ ਛੁੱਟੇ ਸੰਸਾਰ, ਜਿਸ ਹੱਥ ਜੋਰ ਕਰ ਵੇਖੈ ਸੋਏ, ਨਾਨਕ ਉੱਤਮ ਨੀਚ ਨਾ ਕੋਏ। ਫਿਰ ਜੇ ਪਾਇਆ ਨਹੀਂ ਜਾਂਦਾ, ਪਾਇਓ ਨਾ ਜਾਈ ਕਹੀਂ ਭਾਂਤ ਰੇ, ਮਿਲਦਾ ਵੀ ਹੈ ਕਹਿੰਦੇ ਨੇ ਹਾਂ, ਪ੍ਰਭ ਨਾਨਕ ਗੁਰ ਮਿਲ ਲਾਦਾ, ਗੁਰੂ ਨੂੰ ਮਿਲ ਕੇ ਮੈਂ ਪ੍ਰਾਪਤ ਕੀਤਾ। ਗੁਰਮੁਖ ਢੂੰਡ ਢੂੰਡੇਂਦਿਆਂ ਹਰ ਸੱਜਣ ਲਾਦਾ ਰਾਮ ਰਾਜ, ਹਰੀ ਸੱਜਣ ਮਿਲ ਗਿਆ ਪਰ ਮੈਂ ਢੂੰਡ ਇਕੱਲੇ ਨਹੀਂ ਕੀਤੀ, ਗੁਰੂ ਦਾ ਸਹਾਰਾ ਲੈ ਕੇ ਤੇ ਗੁਰ ਕਾੜ ਤਲੀ ਦਿਖ ਲਾਇਆ। ਗੁਰੂ ਕਿਹਾ ਦੂਰ ਨਹੀਂ, ਤੇਰੇ ਅੰਦਰ ਹੀ ਵਸਦਾ ਪਿਆ। ਇੱਕ ਬੜੀ ਪਿਆਰੀ ਕਥਾ ਹੈ ਕਿ ਭਗਵਾਨ ਨਾਲ ਦੈਂਤ ਇੱਕ ਲੜ ਰਿਹਾ ਸੀ, ਭਗਵਾਨ ਥੱਕ ਗਿਆ ਤੇ ਕਹਿਣ ਲੱਗਾ ਕਿਤੇ ਵਿਸ਼ਰਾਮ ਕਰਾਂ। ਦੇਵਤਿਆਂ ਨੂੰ ਪੁੱਛਿਆ, ਕਹਿਣ ਲੱਗੇ ਸਮੁੰਦਰ ਦੇ ਥੱਲੇ ਚਲੇ ਜਾਓ, ਕਹਿਣ ਲੱਗੇ ਨਹੀਂ ਆ ਜਾਏਗਾ, ਆਕਾਸ਼ ਵਿੱਚ ਚਲੇ ਜਾਓ ਆ ਜਾਏਗਾ। ਇੱਕ ਕਹਿਣ ਲੱਗਾ ਮੈਂ ਦੱਸਾਂ, ਆਰਾਮ ਕਰੋਗੇ ਇਹਨੂੰ ਪਤਾ ਨਹੀਂ ਲੱਗਣਾ, ਇਹਦੇ ਅੰਦਰ ਲੁੱਕ ਕੇ ਬੈਠ ਜਾਓ, ਆਰਾਮ ਕਰੋ, ਇਹਨੇ ਬਾਹਰ ਹੀ ਭਟਕਦੇ ਫਿਰਨਾ, ਅੰਦਰ ਵੇਖਣਾ ਹੀ ਨਹੀਂ। ਰੱਬ ਬੈਠਾ ਅੰਦਰ, ਭਟਕਦਾ ਬੰਦਾ ਬਾਹਰ। ਗੁਰੂ ਨੇ ਦੱਸ ਦਿੱਤਾ, ਕਿਹਾ ਸਭ ਕੁਛ ਘਰ ਮੈਂ ਬਾਹਰ ਨਾਹੀਂ, ਬਾਹਰ ਟੋਲ ਲੈ ਸੋ ਭਰਮ ਭੁਲਾਹੀ, ਗੁਰ ਪ੍ਰਸਾਦੀ ਜਿਨੀ ਅੰਤਰ ਪਾਇਆ, ਸੋ ਅੰਤਰ ਬਾਹਰ ਸੁਹੇਲਾ ਜੀ। ਉਹ ਅੰਤਰਮੁਖੀ ਹੋ ਗਏ, ਵੇਖਿਆ ਅੰਤਰ ਬਸਾ ਬਾਹਰ ਵੀ ਉਹੀ, ਨਾਨਕ ਦਰਸ਼ਨ ਦੇਖ ਸਭ ਉਹੀ। ਸਤਿਗੁਰ ਸੰਗਤਾਂ ਨੂੰ, ਸਮੁੱਚੇ ਗੁਰੂ ਪੰਥ ਨੂੰ ਬਹੁਤ ਬਹੁਤ ਮੁਬਾਰਕਾਂ। ਜਪਿਓ ਜਨ ਅਰਜਨ ਦੇਵ ਗੁਰੂ, ਫਿਰ ਸੰਕਟ ਜੋਨ ਗਰਭ ਨਹੀਂ ਆਇਓ। ਗੁਰੂ ਅਰਜਨ ਘਰ ਗੁਰੂ ਰਾਮਦਾਸ, ਭਗਤ ਉੱਤਰ ਆਇਓ ਧਨ ਮਾਤਾ ਪਾਣੀ। ਧਨ ਗੁਰੂ ਰਾਮਦਾਸ, ਧਨ ਧਨ ਪਿਤਾ, ਧਨ ਧਨ ਕੁੱਲ, ਧਨ ਧਨ ਸੋ ਜਨਨੀ, ਜਿਨ ਗੁਰੂ ਜਨਿਆ ਮਾਏ, ਧਨ ਧਨ ਗੁਰੂ ਜਿਨ ਨਾਮ ਅਰਾਧਿਆ, ਆਪ ਤਰਿਆ ਜਿਨੀ ਡਿੱਠਾ, ਤਿਨਾ ਲੈ ਛਡਾਏ। ਪੁੱਲਾਂ ਦੀ ਖੇਮਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।